Thank you.
Thank you.
ਤੇਰਾ ਮੋਹੇ ਨਾ ਵਿਸਾਰੋ ਮੈਂ
Thank you.
ਯਾਦ ਕਰਨੀ, ਕੁੜੀਆਂ ਪਿੰਡਾਂ ਦੇ ਖਵਾਣੀ, ਪੋਤੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਰਾਜਮਾਨ ਗੁਰੂ ਸਵਾਰੀ ਸਾਹਿਬ ਸੰਗਤ ਜੀ ਨਿਮਰਤਾ ਸਹਿਤ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੰਗਤ ਜੀ, ਕੀਰਤਨ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪ ਜੀ ਨੂੰ ਸੰਗਰਾਂਦ ਦੇ ਮਹੀਨੇ 'ਤੇ ਕੀਰਤਨ ਸਰਵਣ ਕਰਾਇਆ। ਸੋ ਸਾਡੇ ਸਤਿਕਾਰਯੋਗ ਗੁਰੂ ਘਰ ਦੇ ਸ਼ਰਧਾਵਾਨ ਸਰਦਾਰ ਕੀਰਤ ਸਿੰਘ ਜੀ, ਜੋ ਕਿ ਬੜੀ ਸੇਵਾ ਕਰਦੇ ਹਨ, ਜਿਨ੍ਹਾਂ ਨੇ ਪਾਲਕੀ ਦੀ ਸੇਵਾ ਕੀਤੀ ਹੈ। ਦਾਸ ਨੂੰ ਪਤਾ ਲੱਗਾ ਹੈ ਕਿ ਅੱਜ ਉਹਨਾਂ ਦਾ ਜਨਮਦਿਨ ਹੈ। ਸੋ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਸੋ ਹੁਣ ਸਾਡੇ ਪਾਸ ਮਹਾਨ ਵਿਦਵਾਨ ਭਾਈ ਬਘੇਲ ਸਿੰਘ ਜੀ, ਜੋ ਕਿ ਹਰੇਕ ਮਹੀਨੇ ਆ ਕੇ ਸੰਗਰਾਂਦ ਦੇ ਸ਼ਬਦ ਦੀ ਕਥਾ ਕਰਦੇ ਹਨ, ਹੁਣ ਉਹ ਆਪ ਜੀ ਨੂੰ ਸੰਗਰਾਂਦ ਦੇ ਮਹੀਨੇ ਦੇ ਸ਼ਬਦ ਦੀ ਕਥਾ ਸਰਵਣ ਕਰਾਉਣਗੇ ਜੀ। ਸੋ ਭਾਈ ਬਘੇਲ ਸਿੰਘ ਨੂੰ ਬੇਨਤੀ ਹੈ ਕਿ ਉਹ ਸਟੇਜ 'ਤੇ ਆਏ ਹਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਸਾਹਿਬ ਜੀ ਸਤਨਾਮ, ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੁਨੀ ਸਹਿਭੰ ਗੁਰਪ੍ਰਸਾਦ ਜਪ ਆਦਿ ਸਚੋ ਜੁਗਾਦ ਸਚੋ ਹੈ ਭੀ ਸਚੋ ਨਾਨਕ ਹੋਸੀ ਭੀ ਸਚੋ ਆਦਿ ਸਚੋ ਜੁਗਾਦ ਸਚੋ ਹੈ ਭੀ ਸਚੋ ਨਾਨਕ ਹੋਸੀ ਭੀ ਸਚੋ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਅੰਦਰ ਸਤਿਗੁਰੂ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਹਰ ਮਹੀਨੇ ਦੀ ਸੰਗਰਾਂਦ ਦੇ ਉੱਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਅਤੇ ਆਪ ਸੰਗਤ ਅਤੇ ਸਹਿਯੋਗ ਸਦਕਾ ਇੱਥੋਂ ਦੇ ਸੇਵਾਦਾਰ ਪ੍ਰਬੰਧਕ ਸਾਹਿਬਾਨ ਜਿਹੜੇ ਉੱਦਮ ਉਪਰਾਲਾ ਕਰਦੇ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਗੁਰਬਾਣੀ ਦੇ ਰੂਪ ਦੇ ਅੰਦਰ ਜੋ ਮਹੀਨੇ ਦੀ ਸੰਗਰਾਂਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਸਾਡੇ ਵਾਸਤੇ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਹੁਕਮ ਕਰਕੇ ਗਏ ਨੇ ਕਿ ਹਰ ਮਹੀਨੇ ਜਿਵੇਂ ਮੌਸਮ ਅਤੇ ਰੁੱਤਾਂ ਬਦਲਦੀਆਂ ਨੇ, ਮਨ ਦੇ ਉੱਪਰ ਬਿਰਤੀ ਦੇ ਉੱਪਰ ਅਸਰ ਪੈਂਦਾ ਹੈ,
ਤੇ ਇਹਨਾਂ ਸਾਲ ਦੇ 12 ਮਹੀਨਿਆਂ ਦੇ ਅੰਦਰ ਰੁੱਤਾਂ ਦੀ ਤਬਦੀਲੀ ਦੇ ਨਾਲ ਆਪਣੇ ਮਨ ਦੇ ਅੰਦਰ ਕੀ ਤਬਦੀਲੀ ਲੈ ਕੇ ਆਉਣੀ ਹੈ ਤੇ ਉਸ ਪਰਮਾਤਮਾ ਦੇ ਸ਼ਬਦ ਦੇ ਨਾਲ ਜੁੜ ਕਰਕੇ ਆਪਣੇ ਆਪ ਨੂੰ ਗੁਰੂ ਦੇ ਚਰਨਾਂ ਦੇ ਨਾਲ ਕਿਵੇਂ ਜੋੜ ਕੇ ਰੱਖਣਾ ਹੈ ਉਹ ਹਰ ਮਹੀਨੇ ਦੀ ਸੰਗਰਾਂਦ ਦੇ ਉੱਪਰ ਸੰਗਤ ਜੀ ਸਤਿਗੁਰੂ ਕਿਰਪਾ ਕਰਕੇ ਸੇਵਾ ਲੈ ਰਹੇ ਹਨ। ਸੋ ਆਓ ਸਭ ਤੋਂ ਪਹਿਲਾਂ ਦਾਸਰੇ ਦੀ ਹਾਜ਼ਰੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਤੇ ਆਪ ਸੰਗਤ ਦੇ ਚਰਨਾਂ 'ਚ ਲੱਗ ਸਕੇ ਅਤੇ ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ ਦਾਸ ਤੋਂ ਪਹਿਲਾਂ ਆਪ ਜੀ ਨੇ ਰਹਿਰਾ ਸਾਹਿਬ ਜੀ ਦੇ ਪਾਠ ਉਪਰੰਤ ਕੀਰਤਨ ਸਰਵਣ ਕੀਤਾ ਹੈ। ਸੋ ਹਰ ਮਹੀਨੇ ਗੁਰਮੁਖ ਪਿਆਰੇ ਇਹ ਸਾਰੀ ਸੇਵਾ ਨਿਭਾਉਂਦੇ ਨੇ, ਮੈਂ ਧੰਨਵਾਦ ਕਰਨਾ ਚਾਹੁੰਦਾ ਗੁਰਮੁਖ ਪਿਆਰਿਆਂ ਦਾ ਜਿਹੜੀ ਸੇਵਾ ਕੱਢ ਕਰਕੇ ਸਤਿਗੁਰੂ ਦੇ ਚਰਨਾਂ 'ਚ ਆ ਕਰਕੇ ਹਾਜ਼ਰੀਆਂ ਭਰਦੇ ਨੇ ਅਤੇ ਹਮੇਸ਼ਾ ਦੀ ਤਰ੍ਹਾਂ ਮੇਰੇ ਸਤਿਕਾਰ ਯੋਗ ਗਿਆਨੀ ਜੀ ਨਾਲ ਬੈਠੇ ਨੇ, ਉਹ ਦਾਸ ਦੇ ਨਾਲ ਗੁਰਬਾਣੀ ਪਾਠ ਉਚਾਰਨ ਦੀ ਸੇਵਾ ਕਰਦੇ ਨੇ। ਸੋ ਆਓ ਸਤਿਗੁਰੂ ਕਿਰਪਾ ਕਰਨ ਇਸ ਮਹੀਨੇ ਦੀ ਸੰਗਰਾਂਦ ਗੁਰਬਾਣੀ ਦੇ ਰੂਪ ਦੇ ਵਿੱਚ ਸਤਿਗੁਰ ਨੇ ਕੀ ਫਰਮਾਨ ਕੀਤਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਪਾਸੋਂ ਪੁੱਛੀਏ ਅਤੇ ਗੁਰੂ ਦੇ ਹੁਕਮ ਅਨੁਸਾਰ ਗੁਰੂ ਸੋਝੀ ਬਖਸ਼ੇ ਕਿ ਗੁਰੂ ਦੇ ਸ਼ਬਦ ਨੂੰ ਆਪ ਸੰਗਤ ਨਾਲ ਸਾਂਝਾ ਕਰ ਸਕੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ, ਕਰਤਿਕ ਕਰਮ ਕਮਾਵਣੈ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਖਿੰਨ ਮੈਂ ਕੌੜੇ ਹੋਏ ਗਏ ਜਿੱਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ ਕੈਸ ਥੈਰੂਗਾ ਰੋਜ, ਕੀਤਾ ਕਛੂ ਨਾ ਹੋਵੇ ਲਿਖਿਆ ਧੁਰ ਸੰਜੋਗ, ਬੜਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰ ਹੈ ਸਭ ਵਿਯੋਗ, ਨਾਨਕ ਕਉ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ, ਕਤਕ ਹੋਵੈ ਸਾਧ ਸੰਗ ਬਿਨ ਸਹਿ ਸਭੇ ਸੋਚ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ ਕੱਤਕ ਦੇ ਮਹੀਨੇ ਦੀ ਸੰਗਰਾਂਦ ਜੋ ਅੱਜ ਦਾ ਦਿਹਾੜਾ ਆਪਾਂ ਸੰਗਤ ਜੀ ਮਨਾ ਰਹੇ ਹਾਂ। ਸੋ ਸਤਿਗੁਰੂ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਹੈ ਕਿ ਬੜੇ ਲੰਬੇ ਸਮੇਂ ਤੋਂ ਤਕਰੀਬਨ 1 ਸਾਲ ਦੇ ਕਰੀਬ ਹੀ ਹੋ ਚੱਲਿਆ ਆਪ ਸੰਗਤਾਂ ਦੇ ਨਾਲ ਸਾਂਝ ਕਰਦਿਆਂ, ਹਰ ਮਹੀਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਦੇ ਨਾਲ ਆਪ ਸੰਗਤਾਂ ਦੀ ਹਾਜ਼ਰੀ ਭਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਕੱਤਕ ਦੇ ਮਹੀਨੇ ਦਾ ਕੀ ਵਰਤਾਰਾ ਦੱਸਿਆ ਹੈ ਅਤੇ ਸਾਡੇ ਵਾਸਤੇ ਇਸ ਜੀਵ ਆਤਮਾ ਵਾਸਤੇ ਉਸ ਪਰਮਾਤਮਾ ਨੂੰ ਮਿਲਣ ਦਾ ਕਿਹੜਾ ਰਾਹ ਦੱਸਿਆ ਹੈ ਅਤੇ ਇਸ ਮਹੀਨੇ ਦੇ ਅੰਦਰ ਗੁਰਸਿੱਖਾਂ ਨੂੰ ਜਿਹੜੇ ਗੁਰੂ ਨੂੰ ਮੰਨਣ ਵਾਲੇ ਨੇ, ਗੁਰੂ ਕੀ ਗੁਰਬਾਣੀ ਨੂੰ ਮੰਨਣ ਵਾਲੇ ਨੇ ਅਤੇ ਉਹ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਇਸ ਗੁਰਬਾਣੀ ਨੂੰ ਆਪਣੇ ਜੀਵਨ ਦੇ ਅੰਦਰ ਜਪਿਆ, ਸੰਗਤਾਂ ਨੂੰ ਜਪਾਇਆ, ਆਪ ਜੁੜੇ ਅਤੇ ਸੰਗਤਾਂ ਨੂੰ ਉਸ ਪਰਮਾਤਮਾ ਦੇ ਰਸਤੇ 'ਤੇ ਚੱਲਣ ਵਾਸਤੇ ਪ੍ਰੇਰਣਾ ਕੀਤੀ, ਉਹਨਾਂ ਗੁਰੂ ਕੇ ਪਿਆਰਿਆਂ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੀ ਉਪਦੇਸ਼ ਕੀਤਾ ਹੈ ਸਰਵਣ ਕਰੀਏ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਕਿ ਕੱਤਕ ਦੇ ਮਹੀਨੇ ਦੇ ਅੰਦਰ ਕੱਤਕ ਕਰਮ ਕਮਾਵਣੇ ਕਿ ਕਿਹੜੇ ਐਸੇ ਕਰਮ ਕਰਨੇ ਚਾਹੀਦੇ ਨੇ ਸੰਗਤ ਜੀ। ਸੋ ਕੱਤਕ ਦੇ ਮਹੀਨੇ ਦੇ ਅੰਦਰ ਕਿਹੜੇ ਐਸੇ ਕਰਮ ਕਮਾਈਏ ਜੋ ਉਸ ਪਿਤਾ ਪਰਮਾਤਮਾ ਦੀਆਂ ਖੁਸ਼ੀਆਂ ਲੈ ਸਕੀਏ, ਉਸ ਪਿਤਾ ਪਰਮਾਤਮਾ ਤੱਕ ਪਹੁੰਚ ਸਕੀਏ।
ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਕੱਤਕ ਕਰਮ ਕਮਾਵਣੇ ਤੇ ਮਨੁੱਖ ਦੇ ਜੀਵਨ ਦੇ ਅੰਦਰ ਸੰਗਤ ਜੀ ਮਹਾਂਪੁਰਸ਼ਾਂ ਦੀ ਜੇ ਸੰਗਤ ਕਰਦੇ ਹਾਂ ਸਤਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ ਇਸ ਅਸਥਾਨ ਤੇ ਕਿ ਮਹਾਂਪੁਰਸ਼ ਇੱਥੇ ਵੀ ਫੇਰਾ ਮਾਰਦੇ ਰਹਿੰਦੇ ਨੇ ਤੇ ਪੰਜਾਬ ਦੀ ਧਰਤੀ ਤੇ ਬੜੇ ਵੱਡੇ ਪੱਧਰ ਦੇ ਉੱਪਰ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ ਸੋ ਆਪ ਸੰਗਤਾਂ ਜਾਣਦੇ ਹੋ। ਸੋ ਮਹਾਂਪੁਰਖ ਇਸ ਗੱਲ ਨੂੰ ਦੱਸਦੇ ਨੇ ਕਿ ਭਾਈ ਤਿੰਨ ਪ੍ਰਕਾਰ ਦੇ ਕਰਮ ਮਨੁੱਖ ਆਪਣੇ ਜੀਵਨ ਦੇ ਅੰਦਰ ਕਰਦਾ ਹੈ। ਇੱਕ ਕਰਮ ਹੁੰਦੇ ਨੇ ਜਿਹੜੇ ਅਸੀਂ ਹੱਥਾਂ ਪੈਰਾਂ ਦੇ ਨਾਲ ਕਰਦੇ ਹਾਂ, ਆਪਣੇ ਕਰਾਂ ਪੈਰਾਂ ਦੇ ਨਾਲ ਕਰਮ ਕਰਦੇ ਹਾਂ, ਅਤੇ ਦੂਸਰੇ ਕਰਮ ਸੰਗਤ ਜੀ ਹੁੰਦੇ ਨੇ ਜਿਹੜੇ ਜੀਭਾਂ ਦੁਆਰਾ ਕੀਤੇ ਜਾਂਦੇ ਨੇ, ਰਸਨਾ ਦੁਆਰਾ ਬੋਲ ਕੇ ਕੀਤੇ ਜਾਂਦੇ ਨੇ, ਅਤੇ ਤੀਸਰੇ ਕਰਮ ਗਿਣੇ ਜਾਂਦੇ ਨੇ ਜਿਹੜੇ ਮਨ ਬਿਰਤੀ ਦੇ ਨਾਲ ਮਨ ਵਾਚਕ ਕਰਮ ਜਿਹਨਾਂ ਨੂੰ ਕਿਹਾ ਜਾਂਦਾ। ਸੋ ਮਨੁੱਖ ਆਪਣੇ ਜੀਵਨ ਦੇ ਅੰਦਰ ਰੋਜ਼ਾਨਾ ਦੀ ਕਿਰਤ ਬਿਰਤ ਕਰਦੇ ਹਾਂ, ਅੰਗਾਂ ਪੈਰਾਂ ਦੇ ਨਾਲ ਚੱਲਦਾ ਫਿਰਦਾ ਹੈ, ਕੰਮ ਕਾਰ ਕਰਦਾ ਹੈ, ਰੋਜ਼ੀ ਕਮਾਉਂਦਾ ਹੈ, ਉਹ ਆਪਣਾ ਕਰਮ ਕਰਦਾ ਹੈ, ਅਤੇ ਆਪਣਾ ਕਰਮ ਕਰਨ ਤੋਂ ਉਪਰੰਤ ਜਿਹੜੀ ਤਨਖਾਹ ਮਿਲਦੀ ਹੈ ਸਾਡੇ ਕੀਤੇ ਦਾ, ਜਿਹੜਾ ਸਾਨੂੰ ਭੁਗਤਾਨ ਮਿਲਦਾ ਹੈ, ਉਹ ਫਲ ਹੁੰਦਾ ਹੈ। ਸੋ ਇਸੇ ਪ੍ਰਕਾਰ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਜਿੱਥੇ ਹੱਥਾਂ ਪੈਰਾਂ ਦੇ ਨਾਲ ਕੰਮ ਕਰਦਾ ਹੈ ਉੱਥੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੇਰੇ ਕਰਮ ਨਿਰਮਲ ਹੋਣ, ਸਤਿਗੁਰ ਦੇ ਹੁਕਮ ਦੇ ਅਨੁਸਾਰ ਹੋਣ, ਸਤਿਗੁਰ ਦੇ ਬਾਣੇ ਦੇ ਅੰਦਰ ਹੋਣ। ਅਤੇ ਫਿਰ ਸੰਗਤ ਜੀ ਸਵਾਲ ਪੈਦਾ ਹੋ ਜਾਂਦਾ ਹੈ ਕਿ ਐਸਾ ਕਿਹੜਾ ਕਰਮ ਹੈ ਕਿ ਜਿਹੜਾ ਸਤਿਗੁਰ ਦੇ ਹੁਕਮ ਦੇ ਅੰਦਰ ਹੋਵੇ। ਜੇ ਸਤਿਗੁਰ ਨੇ ਅੰਗ ਪੈਰ ਦਿੱਤੇ ਨੇ ਅਤੇ ਅਸੀਂ ਆਪਣੇ ਕੰਮ ਕਾਰ ਕਰਦੇ ਹਾਂ ਤਾਂ ਇਹਦੇ ਵਿੱਚ ਮਾੜਾ ਕੀ ਹੈ? ਮਾੜੇ ਕਰਮ ਸੰਗਤ ਜੀ ਉਹ ਬਣ ਜਾਂਦੇ ਨੇ ਕਿ ਜਿੱਥੇ ਕੇਵਲ ਆਪਣਾ ਫਾਇਦਾ ਤੱਕਿਆ ਜਾਂਦਾ ਕਿ ਮੈਂ ਐਸਾ ਕੰਮ ਕਰ ਰਿਹਾ ਭਾਵੇਂ ਆਪਣੇ ਕਰਾਂ ਕਲਮਾਂ ਦੇ ਨਾਲ ਕਰ ਰਿਹਾ, ਆਪਣੇ ਕਰਾਂ ਪੈਰਾਂ ਦੇ ਨਾਲ ਕਰ ਰਿਹਾ, ਪਰ ਮੇਰੇ ਕਰਮ ਦੇ ਨਾਲ ਕਿਸੇ ਦੂਸਰੇ ਨੂੰ ਜਿਹੜਾ ਹੈ ਉਹ ਚੋਟ ਪਹੁੰਚ ਰਹੀ ਹੈ, ਕਿਸੇ ਦੂਸਰੇ ਦਾ ਨਿਰਾਦਰ ਹੋ ਰਿਹਾ ਹੈ, ਕਿਸੇ ਦੂਸਰੇ ਦੇ ਉੱਪਰ ਮੈਂ ਉਹ ਵਾਧਾ ਕਰ ਰਿਹਾ। ਅਤੇ ਜੇਕਰ ਸਤਿਗੁਰ ਦੇ ਹੁਕਮ ਅਨੁਸਾਰ ਦੇਖਿਆ ਜਾਵੇ ਕਿ ਭਾਈ ਕਿਰਤ ਜ਼ਰੂਰ ਕਰਨੀ ਹੈ ਪਰ ਕਿਰਤ ਸੱਚੀ ਅਤੇ ਸੁੱਚੀ ਹੋਵੇ ਕਿ ਕੋਈ ਐਸਾ ਕੰਮ ਨਾ ਕਰੀ ਕਿ ਕਿਸੇ ਦੇ ਨਾਲ ਧੱਕਾ ਕੀਤਾ ਹੈ, ਕਿਸੇ ਦੇ ਨਾਲ ਹੇਰਾ ਫੇਰੀ ਕੀਤੀ ਹੈ, ਕਿਸੇ ਦੇ ਨਾਲ ਜ਼ਬਰ ਜ਼ੁਲਮ ਕੀਤਾ ਹੈ, ਭਾਵ ਤੇਰੇ ਅੰਦਰ ਤਾਕਤ ਹੈ, ਤੇਰੇ ਅੰਦਰ ਬਲ ਹੈ। ਹੁਣ ਨੌਜਵਾਨੀ ਦੀ ਉਮਰ ਦੇ ਅੰਦਰ ਮਨੁੱਖ ਦਾ, ਬੀਬੀਆਂ ਦਾ, ਮੇਰੇ ਵੀਰਾਂ ਦਾ, ਭੈਣਾਂ ਦਾ ਸਰੀਰ ਤੰਦਰੁਸਤ ਹੁੰਦਾ ਹੈ, ਔਖਾ ਕੰਮ ਵੀ ਕਰ ਲੈਂਦੇ ਹਾਂ। ਬਚਪਨ ਅਤੇ ਬਜ਼ੁਰਗੀ ਦੀ ਉਮਰ ਦੇ ਵਿੱਚ ਕਈ ਵਾਰ ਆਪਣੇ ਹੀ ਕੱਪੜੇ ਲੱਤੇ ਚੁੱਕ ਕੇ ਰੱਖਣੇ ਥੱਲੜੇ ਔਖੇ ਲੱਗਦੇ, ਅਤੇ ਜੇਕਰ ਆਪਣੀ ਤਾਕਤ ਦਾ ਹੰਕਾਰ ਕਰਦੇ ਹਾਂ ਕਿਸੇ ਬਜ਼ੁਰਗ 'ਤੇ, ਕਿਸੇ ਬੱਚੇ 'ਤੇ, ਕਿਸੇ ਐਸੇ ਆਪਣੇ ਤੋਂ ਘੱਟ ਤਾਕਤ ਵਾਲੇ ਮਨੁੱਖ ਦੇ ਉੱਪਰ ਤੂੰ ਆਪਣਾ ਰੋਹਬ ਜਮਾਵੇਂ, ਆਪਣੇ ਆਪ ਨੂੰ ਤਾਕਤਵਰ ਅਤੇ ਦੂਜੇ ਨੂੰ ਨੀਵਾਂ ਸਮਝੇ, ਤੇਰੇ ਕਰਮ ਨਿਰਮਲ ਨਹੀਂ ਗਿਣੇ ਜਾਣਗੇ। ਭਾਵੇਂ ਅਸੀਂ ਇਹ ਗੱਲ ਕਹੀਏ ਕਿ ਜੀ ਮੇਰੇ ਅੰਦਰ ਜ਼ੋਰ ਹੈ, ਜ਼ੋਰ ਤਾਂ ਪਰਮਾਤਮਾ ਦਾ ਦਿੱਤਾ ਹੈ, ਬਿਲਕੁਲ ਉਹਦਾ ਦਿੱਤਾ ਹੈ, ਪਰ ਉਸ ਜ਼ੋਰ ਨੂੰ ਕਿਸੇ ਦੇ ਉੱਪਰ ਅਜ਼ਮਾਉਣ ਵਾਸਤੇ ਨਹੀਂ, ਉਸ ਪਰਮਾਤਮਾ ਦੇ ਹੁਕਮ 'ਚ ਰਹਿੰਦਿਆਂ ਕਿਸੇ ਦੀ ਮਦਦ ਵਾਸਤੇ ਵਰਤ। ਅਤੇ ਦੂਸਰੇ ਕਰਮ ਹੁੰਦੇ ਨੇ ਸੰਗਤ ਜੀ ਜਿਹੜੇ ਇਹ ਰਸਨਾ ਕਰਕੇ ਕੀਤੇ ਜਾਂਦੇ, ਅਤੇ ਹੁਣ ਕਈ ਵਾਰ ਇਹ ਮਨ ਦੇ ਵਿੱਚ ਭਾਵਨਾ ਆਉਂਦੀ ਹੈ ਜੀ ਮੈਂ ਤਾਂ ਕਿਸੇ ਦਾ ਮਾੜਾ ਕੀਤਾ ਨਹੀਂ, ਪਰ ਜਾਣੇ ਅਣਜਾਣੇ ਕੋਈ ਸ਼ਬਦ ਐਸੇ ਬੋਲ ਦੇਣੇ, ਕੋਈ ਵਚਨ ਐਸੇ ਕਰ ਦੇਣੇ ਕਿ ਸਾਹਮਣੇ ਵਾਲੇ ਦੇ ਦਿਲ ਨੂੰ ਚੀਰ ਕੇ ਰੱਖ ਦੇਣਾ, ਅਤੇ ਕਿਸੇ ਗੱਲ ਦਾ ਪਤਾ ਨਾ ਹੋਣਾ, ਕਿਸੇ ਦਾ ਅਰਥ ਚੀਜ਼ ਦਾ ਪਤਾ ਨਾ ਹੋਣਾ, ਅਤੇ ਜੋ ਮਨ ਦੇ ਅੰਦਰ ਆਇਆ ਉਹ ਬੋਲ ਕਬੋਲ ਕਰ ਦੇਣੇ। ਅਤੇ ਸੰਗਤ ਜੀ ਸਰੀਰ ਦੇ ਜ਼ਖਮ ਸਿਆਣੇ ਕਹਿੰਦੇ ਭਰ ਜਾਂਦੇ ਨੇ, ਜ਼ੁਬਾਨ ਦੇ ਜ਼ਖਮ ਕਦੇ ਨਹੀਂ ਭਰਦੇ, ਭਾਵ ਕਿ ਜ਼ੁਬਾਨ ਦੇ ਨਾਲ ਕੀਤੇ ਹੋਏ ਬੋਲ ਕਿਸੇ ਦੇ ਦਿਲ 'ਤੇ ਕਿੰਨਾ ਕੁ ਅਸਰ ਕਰ ਜਾਂਦੇ ਨੇ ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਅਤੇ ਸਾਰਾ ਸਾਰਾ ਜੀਵਨ ਦੇ ਅੰਦਰ ਕੁੜੱਤਣ ਅਤੇ ਇੱਕ ਦੂਸਰੇ ਤੋਂ ਵਿਛੋੜੇ ਦਾ ਕਾਰਨ ਵੀ ਇਹ ਕੇਵਲ ਜੀਭਾ ਬਣ ਜਾਂਦੀ ਹੈ। ਸੋ ਆਪਣੀ ਰਸਨਾ ਤੋਂ ਕੇਵਲ ਇਹੋ ਜਿਹੇ ਵਚਨ ਕਰ, ਐਸੇ ਬੋਲ ਬੋਲ ਜਿਹੜੇ ਤੈਨੂੰ ਵੀ ਠੰਡ ਦੇਣ ਅਤੇ ਉਹ ਅਗਲੇ ਨੂੰ ਸੁਣਨ ਵਾਲੇ ਨੂੰ ਵੀ ਠੰਡ ਦੇਣ, ਪਰ ਆਪਣੀ ਰਸਨਾ ਤੋਂ ਕੋਈ ਐਸਾ ਵਚਨ ਨਾ ਕਰੀ ਜਿਹੜਾ ਕਿਸੇ ਦੇ ਖਿਲਾਫ ਹੋਵੇ, ਕਿਸੇ ਦੀ ਨਿੰਦਿਆ ਦੀ ਗੱਲ ਹੋਵੇ, ਕਿਸੇ ਦਾ ਕੰਮ ਵਿਗਾੜਨ ਦੀ ਗੱਲ ਹੋਵੇ। ਅਤੇ ਮਾਫ਼ ਕਰਨਾ ਸੰਗਤ ਜੀ, ਅੱਜ ਕੱਲ੍ਹ ਦਾ ਸਮਾਂ ਇਹ ਬਣ ਗਿਆ
ਕਿ ਜ਼ੀਬਾ ਦੇ ਉੱਪਰ ਕੰਟਰੋਲ ਨਹੀਂ ਅਤੇ ਰਹਿੰਦੀ ਖੁੰਹਦੀ ਕਸਰ ਮੀਡੀਆ ਨੇ ਕੱਢ ਦਿੱਤੀ ਹੈ ਕਿ ਸਭ ਦੇ ਹੱਥ 'ਚ ਮੋਬਾਈਲ ਫੋਨ ਫੜੇ ਨੇ, ਜੋ ਜੀ ਆਉਂਦਾ ਹੈ ਬੋਲੀ ਜਾਓ, ਕਿਹੜਾ ਕੋਈ ਪੁੱਛਣ ਵਾਲਾ। ਜੋ ਮਨ ਦੇ ਵਿੱਚ ਆਇਆ ਉਹ ਗੱਲ ਕਹਿ ਦਿੱਤੀ, ਉਹਦਾ ਪ੍ਰਣਾਮ ਕੀ ਨਿਕਲੇਗਾ, ਉਹਦਾ ਅਸਰ ਕੀ ਪਵੇਗਾ, ਇਹਦੀ ਚਿੰਤਾ ਕੋਈ ਨਹੀਂ। ਅਤੇ ਰਹਿੰਦੀ ਖੁੰਹਦੀ ਗੱਲ ਬਾਕੀ ਇਹ ਰਹਿ ਗਈ ਹੈ, ਜੇ ਕਿਸੇ ਨੇ ਕਹਿ ਵੀ ਦਿੱਤਾ ਤਾਂ ਕਹਿ ਦਿਓ ਜੀ ਮੇਰੇ ਤੋਂ ਗਲਤੀ ਹੋ ਗਈ, ਖਿਮਾ ਮੰਗ ਲਓ, ਕੰਮ ਨਿਬੜ ਗਿਆ। ਕਿਹੜਾ ਕਿਸੇ ਦਾ ਕੋਈ ਜ਼ੋਰ ਲੱਗਦਾ, ਘਰ ਬੈਠੇ ਹਾਂ ਸੋਫੇ 'ਤੇ ਬਹਿ ਕੇ ਜੋ ਮਰਜ਼ੀ ਬੋਲੇ ਜਾਓ, ਭਾਵੇਂ ਚੰਦ ਨੂੰ ਤੋੜ ਕੇ ਥੱਲੇ ਲਾਇਓ ਅਤੇ ਭਾਵੇਂ ਧਰਤੀ ਨੂੰ ਚੁੱਕ ਕੇ ਅਸਮਾਨ 'ਤੇ ਚੜ੍ਹਾ ਦਿਓ, ਕਿਹੜਾ ਕੋਈ ਜ਼ੋਰ ਲੱਗਦਾ ਕਿਸੇ ਦਾ। ਅਤੇ ਅੱਜ ਕੱਲ੍ਹ ਹੋ ਵੀ ਇਹੀ ਰਿਹਾ, ਗੁਰੂ ਦੇ ਨਾਂ ਦੇ ਉੱਪਰ, ਗੁਰੂ ਕੇ ਪਿਆਰਿਆਂ ਦੇ ਨਾਂ ਦੇ ਉੱਪਰ, ਗੁਰੂ ਨੂੰ ਮੰਨਣ ਵਾਲਿਆਂ ਦੇ ਨਾਂ ਦੇ ਉੱਪਰ, ਅੰਮ੍ਰਿਤ ਵੇਲਾ ਸਾਂਭਣ ਵਾਲਿਆਂ ਦੇ ਨਾਂ ਦੇ ਉੱਪਰ, ਸਤਿਗੁਰ ਦੀ ਸਿੱਖੀ ਨੂੰ ਕਮਾ ਕੇ ਬੰਦ ਬੰਦ ਕਟਵਾਉਣ ਵਾਲਿਆਂ ਦੇ ਨਾਂ ਦੇ ਉੱਪਰ, ਜਿਨ੍ਹਾਂ ਨੇ ਪਰਿਵਾਰਾਂ ਦੇ ਪਰਿਵਾਰ ਵਾਰ ਦਿੱਤੇ ਉਹਨਾਂ ਦੇ ਉੱਪਰ, ਕਿੰਤੂ ਕਰਨ ਵਰਗਾ ਮੇਰੇ ਵਰਗਾ ਜਿਹਦੇ ਜੀਵਨ ਦੀ ਕਮਾਈ ਕੋਈ ਨਹੀਂ, ਇੱਕ ਜ਼ੀਭਾ ਹਿਲਾ ਕਰਕੇ ਜੋ ਮਰਜ਼ੀ ਬੋਲ ਕਬੋਲ ਬੋਲਦੇ ਨੇ। ਸੋ ਸਤਿਗੁਰੂ ਕਿਰਪਾ ਕਰਦੇ ਨੇ ਕਿ ਭਾਈ ਕੱਤਕ ਦੇ ਮਹੀਨੇ ਦੇ ਅੰਦਰ ਐਸੇ ਕਰਮ ਨਾ ਕਮਾਈ ਜਿਹੜੇ ਤੈਨੂੰ ਉਸ ਪਿਤਾ ਪਰਮਾਤਮਾ ਤੋਂ ਦੂਰ ਲੈ ਕੇ ਜਾਣ। ਅਤੇ ਤੀਸਰੇ ਕਰਮ ਨੇ ਸੰਗਤ ਜੀ ਮਨ ਕਰਕੇ ਕਿ ਮਨ ਦੇ ਅੰਦਰ ਐਸੀ ਬਿਰਤੀ ਰੱਖਣੀ, ਹੱਥਾਂ ਪੈਰਾਂ ਦੇ ਨਾਲ ਕਿਸੇ ਦਾ ਵਿਗਾੜਿਆ ਕੁਝ ਨਹੀਂ, ਰਸਨਾ ਤੋਂ ਕਿਸੇ ਦੇ ਨਾਲ ਬੋਲ ਕਬੋਲ ਵੀ ਨਹੀਂ ਬੋਲੇ, ਪਰ ਮਨ ਦੇ ਅੰਦਰ ਇਹ ਸਾੜਾ ਜ਼ਰੂਰ ਰੱਖਿਆ ਕਿ ਫਲਾਨੇ ਦੀ ਚੜ੍ਹਤ ਕਿਉਂ ਹੋ ਰਹੀ ਹੈ, ਕਿਸੇ ਦੀ ਤਰੱਕੀ ਕਿਉਂ ਹੋ ਰਹੀ ਹੈ। ਮਨ ਦੇ ਅੰਦਰ ਇਹ ਸੋਚ ਰੱਖੀ ਕਿ ਕਿਤੇ ਪਰਮਾਤਮਾ ਮੈਨੂੰ ਐਸਾ ਮੌਕਾ ਦੇਵੇ ਕਿ ਮੈਂ ਕੋਈ ਭਾਨੀ ਮਾਰਾਂ, ਇਹਦਾ ਕੰਮ ਵਿਗੜੇ। ਹੱਥਾਂ ਦੇ ਨਾਲ ਨਹੀਂ ਵਿਗਾੜਿਆ, ਜੀਭਾਂ ਦੇ ਨਾਲ ਵਚਨ ਵੀ ਕੋਈ ਨਹੀਂ ਕੀਤੇ, ਪਰ ਮਨ ਦੀ ਬਿਰਤੀ, ਮਨ ਦੀ ਸੁਰਤੀ ਇਹ ਜ਼ਰੂਰ ਰੱਖੀ ਹੈ ਕਿ ਭਾਈ ਇਹ ਮੇਰੇ ਤੋਂ ਉੱਚਾ ਕਿਵੇਂ ਹੋ ਗਿਆ। ਕਿਸੇ ਦੀ ਖੁਸ਼ੀ ਨੂੰ ਦੇਖ ਕੇ ਖੁਸ਼ ਨਹੀਂ ਹੋਇਆ, ਮਨ ਦੇ ਅੰਦਰ ਸਾੜਾ ਰੱਖਿਆ ਹੈ। ਇਸ ਪ੍ਰਕਾਰ ਇਹ ਤੀਸਰੇ ਪ੍ਰਕਾਰ ਦੇ ਕਰਮ ਨੇ। ਅਤੇ ਗੁਰਮਤਿ ਦੇ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਭਾਈ ਜਿਹੜੇ ਤੇਰੇ ਕਰਮਾਂ ਦਾ ਲੇਖਾ ਜੋਖਾ ਹੈ, ਜੋ ਤੇਰੇ ਕਰਮਾਂ ਦੇ ਵਿੱਚ ਲਿਖਿਆ ਹੋਇਆ, ਉਹ ਪਰਮਾਤਮਾ ਨੇ ਤੈਨੂੰ ਮਿਲ ਕੇ ਰਹਿਣਾ ਹੈ। ਅਤੇ ਸੰਗਤ ਜੀ, ਇੱਥੋਂ ਤੱਕ ਵੀ ਇਹ ਗੱਲ ਆ ਗਈ ਹੈ, ਮੇਰਾ ਅੱਜ ਦਾ ਵਿਸ਼ਾ ਵੈਸੇ ਇਹ ਨਹੀਂ, ਕਿ ਸਤਿਗੁਰੂ ਜੀ ਵਾਰ ਵਾਰ ਸਮਝਾਉਂਦੇ ਨੇ ਕਿ ਭਾਈ 84 ਲੱਖ ਜੂਨ ਦੇ ਗੇੜੇ 'ਚੋਂ ਇੱਕ ਉੱਤਮ ਜਨਮ ਤੈਨੂੰ ਮਨੁੱਖ ਦਾ ਮਿਲਿਆ ਹੈ, ਜਿਸ ਜਨਮ ਦੇ ਅੰਦਰ ਤੈਨੂੰ ਇੰਨੀ ਕੁ ਸੋਝੀ ਹੈ ਕਿ ਚੰਗੇ ਅਤੇ ਮਾੜੇ ਨੂੰ ਤੂੰ ਸਮਝ ਸਕੇ, ਆਪਣੇ ਕਰਮਾਂ ਨੂੰ ਨਿਰਮਲ ਕਰਕੇ ਆਪਣੇ ਜੀਵਨ ਦਾ ਉਧਾਰ ਕਰ ਸਕੇ। ਇਹ ਇੱਕ ਐਸੀ ਜੂਨ ਤੈਨੂੰ ਮਿਲੀ ਹੈ। ਅੱਜ ਤਾਂ ਚਲੋ ਇਹਨਾਂ ਜੂਨਾਂ ਦਾ ਵੀ ਖੰਡਨ ਹੋਣਾ ਸ਼ੁਰੂ ਹੋ ਗਿਆ ਜੀ, ਜੂਨਾਂ ਹੁੰਦੀਆਂ ਹੀ ਨਹੀਂ। ਅਤੇ ਸਤਿਗੁਰ ਸੱਚੇ ਪਾਤਸ਼ਾਹ ਗੁਰਬਾਣੀ 'ਤੇ ਜ਼ਿਕਰ ਕਰਦੇ ਨੇ ਕਿ ਭਾਈ ਜਿਹੜੇ ਤੇਰੇ ਕੀਤੇ ਹੋਏ ਪੂਰਵਲੇ ਕਰਮ ਨੇ, ਕਿਤੇ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਕਰ ਬੈਠਾ ਹੈ, ਕਿਸੇ ਐਸੀ ਜੂਨ ਦੇ ਅੰਦਰ ਤੂੰ ਘੁੰਮਦਾ ਫਿਰਦਾ ਆਇਆ ਹੈ ਕਿ ਜਿੱਥੇ ਪਰਮਾਤਮਾ ਤੋਂ ਦੂਰ ਸੀ, ਸ਼ਬਦ ਸੁਣ ਨਹੀਂ ਸਕਿਆ, ਸ਼ਬਦ ਪੜ੍ਹ ਨਹੀਂ ਸਕਿਆ, ਸ਼ਬਦ ਬੋਲ ਨਹੀਂ ਸਕਿਆ, ਅਤੇ ਤੇਰੇ ਸਰੀਰ ਕਰਕੇ, ਤੇਰੀ ਉਸ ਜੂਨੀ ਦੇ ਕਰਕੇ ਪਰਮਾਤਮਾ ਦਾ ਨਿੰਦਕ ਬਣਿਆ ਰਿਹਾ ਹੈ, ਅਤੇ ਇਸ ਜਾਮੇ ਦੇ ਅੰਦਰ ਤੇਰੇ ਕੋਲ ਮੌਕਾ ਹੈ ਕਿ ਉਸ ਪਰਮਾਤਮਾ ਦੀ ਕਿਰਪਾ ਦੁਆਰਾ ਸ਼ਬਦ ਨੂੰ ਸੁਣ ਕਰਕੇ ਆਪਣੇ ਕਰਮਾਂ ਨੂੰ ਧੋ ਸਕਦਾ ਹੈ। ਜਿਹੜੇ ਪੁਰਾਤਨ ਅਤੇ ਕੀਤੇ ਹੋਏ ਪੂਰਵਲੇ ਜਨਮਾਂ ਦੇ ਕਰਮ ਨੇ, ਜਿਹੜੇ ਕਿਸੇ ਕਾਰਨ ਕਰਕੇ ਪਰਮਾਤਮਾ ਤੋਂ ਤੈਨੂੰ ਦੂਰ ਲੈ ਗਏ, ਇਸ ਵਕਤ ਤੇਰੇ ਕੋਲ ਸਮਾਂ ਹੈ ਕਿ ਗੁਰੂ ਦੀ ਹਾਜ਼ਰ ਹਜ਼ੂਰੀ 'ਚ ਬਹਿ ਕੇ, ਗੁਰੂ ਦੇ ਸ਼ਬਦ ਨੂੰ ਸੁਣ ਕੇ, ਗੁਰੂ ਦੀ ਗੱਲ ਨੂੰ ਮੰਨ ਕਰਕੇ ਆਪਣਾ ਅੱਗਾ ਸਵਾਰ ਲੈ, ਕਿਉਂਕਿ ਪਿੱਛਾ ਤੇ ਜਿਹੜਾ ਸਮਾਂ ਬੀਤ ਚੁੱਕਾ ਹੈ ਸੰਗਤ ਜੀ, ਉਹ ਵਾਪਸ ਨਹੀਂ। ਅਤੇ ਹਰ ਮਨੁੱਖ ਚਾਹੁੰਦਾ ਹੈ ਕਿ ਮੇਰਾ ਫਿਊਚਰ ਅੱਗੇ ਵਧਿਆ ਹੋਵੇ, ਚੰਗਾ ਫਿਊਚਰ ਮਿਲੇ, ਅਤੇ ਫਿਊਚਰ ਤਦ ਹੀ ਚੰਗਾ ਬਣਦਾ ਜੇ ਤੁਹਾਡਾ ਪ੍ਰੈਜੈਂਟ ਚੰਗਾ ਹੋਵੇਗਾ। ਜੇਕਰ ਕੇਵਲ ਫਿਊਚਰ ਦੀ ਚਿੰਤਾ ਕਰਦਿਆਂ ਕਰਦਿਆਂ ਪ੍ਰੈਜੈਂਟ ਦੇ ਵਿੱਚ ਕੰਮ ਕੋਈ ਨਾ ਕੀਤਾ, ਹੱਥਾਂ ਪੈਰਾਂ ਦੀ ਕਿਰਤ ਕੋਈ ਨਾ ਕੀਤੀ, ਬੱਚਿਆਂ ਦੇ ਨਾਲ ਸਮਾਂ ਨਹੀਂ ਬਿਤਾਇਆ, ਚੰਗੀ ਐਜੂਕੇਸ਼ਨ ਨਹੀਂ ਦਿੱਤੀ, ਅਤੇ ਮਤ ਖਿਆਲ ਕਰਿਓ ਕਿ ਭਾਈ ਫਿਊਚਰ ਚੰਗਾ ਆਵੇਗਾ। ਜੇਕਰ ਪ੍ਰੈਜੈਂਟ ਦੇ ਵਿੱਚ ਤੂੰ ਕੁਝ ਨਹੀਂ ਕਮਾਇਆ ਖੱਟਿਆ, ਤਾਂ ਫਿਊਚਰ ਦੇ ਵਿੱਚ ਜਾ ਕੇ ਕਿੱਥੋਂ ਤੂੰ ਪਾਵੇਂਗਾ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਕੱਤਕ ਕਰਮ ਕਮਾਵਣੇ, ਕਿ ਕੱਤਕ ਦੇ ਮਹੀਨੇ ਦੇ ਅੰਦਰ ਐਸੇ ਕਰਮ ਕਮਾ ਜਿਹੜੇ ਉਸ ਪਰਮਾਤਮਾ ਦੇ ਨਾਲ ਜੋੜ ਦੇਣ, ਅਤੇ ਜਿਹੜੇ ਤੇਰੇ ਪਿਛਲੇ ਕੀਤੇ ਹੋਏ ਪੂਰਵਲੇ ਕਰਮ ਹਨ, ਉਹਨਾਂ ਦੇ ਉੱਪਰ ਤੇਰਾ ਵੱਸ ਕੋਈ ਨਹੀਂ ਚੱਲਦਾ, ਕਿਉਂਕਿ ਤੂੰ ਭੋਗ ਕੇ ਆਇਆ ਹੈ, ਤੂੰ ਕਰਕੇ ਆਇਆ ਹੈ। ਪਰ ਇਸ ਸਮੇਂ ਦੇ ਅੰਦਰ
ਇਸ ਮਹੀਨੇ ਦੇ ਅੰਦਰ ਤੇਰੇ ਕੋਲ ਸਮਾਂ ਹੈ ਕਿ ਆਪਣੇ ਕੀਤੇ ਹੋਏ ਕਰਮਾਂ ਨੂੰ ਨਿਰਮਲ ਕਰਕੇ ਉਸ ਪਰਮਾਤਮਾ ਦੇ ਨਾਲ ਆਪਣੀ ਜਿਹੜੀ ਟੁੱਟੀ ਹੋਈ ਉਹ ਤੂੰ ਗੰਢ ਸਕਦਾ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਇਸ ਜਾਮੇ ਦੇ ਅੰਦਰ ਉਸ ਪਰਮਾਤਮਾ ਨੇ ਭੇਜਿਆ। ਸੰਗਤ ਜੀ, ਮਨੁੱਖ ਨੇ ਕਿੰਨੀ ਮਰਜ਼ੀ ਤਰੱਕੀ ਕਰ ਲਈ ਹੋਵੇ, ਪਰ ਅੱਜ ਦੇ ਸਮੇਂ ਦੇ ਅੰਦਰ ਆਪ ਜੀ ਦੇਖੋ ਕਿ ਇਸ ਸਰੀਰ ਦੇ ਅੰਦਰ ਉਹ ਕਿਹੜਾ ਅੰਸ਼ ਹੈ ਜਦੋਂ ਸਰੀਰ ਛੱਡ ਜਾਂਦਾ ਹੈ, ਅਤੇ ਲੱਖ ਦਵਾਈਆਂ, ਕਿੱਡੀਆਂ ਕਿੱਡੀਆਂ ਮਸ਼ੀਨਾਂ, ਜਿੰਨੇ ਮਰਜ਼ੀ ਆਕਸੀਜਨ ਦੇ ਸਿਲੰਡਰ ਲਾ ਕੇ ਰੱਖ ਦਿਓ, ਪਰ ਸਰੀਰ ਮੁਰਦਾ ਅਤੇ ਮੁਰਦਾ ਹੈ, ਜੀਵਿਤ ਨਹੀਂ ਕੀਤਾ ਜਾ ਸਕਦਾ। ਕਾਢ ਤਾਂ ਬਹੁਤ ਕੱਢੀ ਹੈ ਨਾ, ਪਰ ਉਹ ਕੈਸਾ ਅੰਸ਼ ਪਰਮਾਤਮਾ ਨੇ ਇਸ ਸਰੀਰ 'ਚ ਭੇਜਿਆ ਜਿਸ ਦੀ ਹੋਂਦ ਤੋਂ ਇਨਕਾਰੀ ਨਹੀਂ ਹੋਇਆ ਜਾ ਸਕਦਾ। ਅਤੇ ਮੈਂ ਬਹੁਤ ਮੇਰੇ ਵਚਨ ਸਾਂਝਾ ਕਰਦਾ ਹੁੰਦਾ ਕਿ ਜਿਵੇਂ ਭਾਈ ਸਰੀਰ ਦੇ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਿਆ ਬਣਾਈ ਹੈ, ਅੰਗ ਪੈਰ ਚੱਲਦੇ ਨੇ, ਸਰੀਰ ਚੱਲਦਾ ਹੈ, ਖੂਨ ਦੌਰਾ ਕਰਦਾ ਹੈ, ਉਹਦੇ ਵਾਸਤੇ ਭੋਜਨ ਪ੍ਰਸ਼ਾਦੇ ਦੀ ਲੋੜ ਹੈ। ਜਿਹੜਾ ਮਨੁੱਖ ਭੋਜਨ ਪ੍ਰਸ਼ਾਦਾ ਛੱਡ ਦੇਵੇ, ਖੂਨ ਬਣਨਾ ਬੰਦ ਹੋ ਜਾਏਗਾ, ਅਤੇ ਹੌਲੀ ਹੌਲੀ ਇਹ ਸਰੀਰ ਜਿਹੜਾ ਹੈ ਉਹ ਢਲਾਣ ਦੇ ਵੱਲ ਚੱਲਿਆ ਜਾਵੇਗਾ, ਢਹਿੰਦਾ ਜਾਵੇਗਾ। ਸੋ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਵਾਸਤੇ ਪ੍ਰਸ਼ਾਦਾ ਪਾਣੀ ਛਕਣਾ ਅਤੇ ਲੋੜ ਅਨੁਸਾਰ ਸਰੀਰ ਨੂੰ ਚੱਲਦਾ ਫਿਰਦਾ ਰੱਖਣਾ ਬੜਾ ਜ਼ਰੂਰੀ ਹੈ। ਅਤੇ ਇਸੇ ਪ੍ਰਕਾਰ ਸੰਗਤ ਜੀ, ਜੋ ਆਤਮਾ ਰੂਪੀ ਅੰਸ਼ ਸਤਿਗੁਰ ਨੇ ਸਰੀਰ ਦੇ ਵਿੱਚ ਭੇਜਿਆ ਭਾਈ, ਉਹਦੀ ਰਿਸ਼ਟ ਪੁਸ਼ਟ ਰੱਖਣ ਵਾਸਤੇ, ਉਹਦੀ ਖੁਰਾਕ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦਾ ਸ਼ਬਦ ਸਾਨੂੰ ਬਖਸ਼ਿਸ਼ ਕੀਤਾ ਕਿ ਭਾਈ ਜਿੱਥੇ ਸਰੀਰ ਕਰਕੇ ਬਾਹਰੀ ਰੂਪ ਦੇ ਵਿੱਚ ਤਾਕਤਵਰ ਬਣਨਾ ਹੈ, ਉੱਥੇ ਗੁਰੂ ਕੀ ਗੁਰਬਾਣੀ ਦੀ ਤਾਕਤ ਲੈ ਕਰਕੇ, ਗੁਰੂ ਕੇ ਸੱਚੇ ਸ਼ਬਦ ਨੂੰ ਸੁਣ ਕਰਕੇ ਆਪਣੀ ਆਤਮਾ ਨੂੰ ਬਲਵਾਨ ਕਰ, ਤਾਂ ਜੋ ਜਦੋਂ ਇਸ ਸਰੀਰ ਨੂੰ ਛੱਡ ਕਰਕੇ ਉਸ ਪਰਮਾਤਮਾ ਦੇ ਚਰਨਾਂ 'ਚ ਜਾਣਾ ਪਵੇ ਅਤੇ ਕੁਝ ਖੱਟ ਕਮਾ ਕੇ ਜਾਵੇ, ਜਿਵੇਂ ਆਇਆ ਸੀ ਖਾਲੀ ਭਾਂਡਾ ਲੈ ਕਰਕੇ, ਖਾਲੀ ਭਾਂਡਾ ਮੁੜ ਕੇ ਨਾ ਜਾਵੇ। ਅਤੇ ਸੰਗਤ ਜੀ, ਇੱਥੇ ਵਿਚਾਰ ਕਰਨੀ ਬਣਦੀ ਹੈ, ਅਤੇ ਕਈ ਗੁਰਮੁਖ ਪਿਆਰੇ ਇਹ ਵੀ ਦਲੀਲ ਦੇ ਦਿੰਦੇ ਨੇ ਜੀ, ਕਿਹੜਾ ਕਿਸੇ ਨੇ ਦੇਖਿਆ ਹੈ ਕਿ ਕਿੱਥੇ ਜਾਣਾ ਅਤੇ ਕੀ ਕਰਨਾ। ਸੋ ਸਤਿਗੁਰੂ ਜੀ ਗੁਰਬਾਣੀ ਨੂੰ ਪੁੱਛ ਕੇ ਦੇਖੋ, ਤਾਂ ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਭਾਈ ਇਹ ਆਉਣ ਜਾਣ ਦਾ ਚੱਕਰ ਓਨੀ ਦੇਰ ਤੱਕ ਮਿਟਣਾ ਨਹੀਂ ਜਿੰਨੀ ਦੇਰ ਤੱਕ ਗੁਰੂ ਦੀ ਸ਼ਰਨ 'ਚ ਨਹੀਂ ਆਵੇਗਾ। ਅਤੇ ਜੇਕਰ ਕੋਈ ਕਿਤੇ ਪਹੁੰਚਣਾ ਚਾਹੁੰਦਾ ਹੈ, ਉਸ ਪਰਮਾਤਮਾ ਦੇ ਚਰਨਾਂ 'ਚ ਲੀਨ ਹੋਣਾ ਚਾਹੁੰਦਾ ਹੈ, ਤਾਂ ਗੁਰੂ ਕੇ ਸ਼ਬਦ ਨੂੰ ਇਸ ਜਾਮੇ 'ਚ ਸਮਝ ਲਓ, 84 ਦਾ ਗੇੜਾ ਕੱਢ ਕੇ ਫੇਰ ਆ ਜਾਓ, ਨਹੀਂ ਆਉਂਗੇ ਇੱਕ ਵਾਰ ਫੇਰ ਆ ਜਾਓ, ਜਿੰਨੀ ਦੇਰ ਤੱਕ ਗੁਰੂ ਕੇ ਸ਼ਬਦ ਦੀ ਓਟ ਨਹੀਂ ਨਾ ਲਵਾਂਗੇ ਇਹ ਆਵਾਗਮਨ ਮਿਟੇਗਾ ਨਹੀਂ। ਅਤੇ ਸਤਿਗੁਰੂ ਜੀ ਵਾਰ ਵਾਰ ਇਹ ਸਮਝਾਉਂਦੇ ਨੇ ਕਿ ਹੇ ਮਨੁੱਖ, ਹੇ ਪ੍ਰਾਣੀ, ਤੇਰੇ ਕੋਲ ਇਹ ਸਮਾਂ ਹੈ, ਅਤੇ ਪਰਮੇਸ਼ਰ ਦੇ ਭੁੱਲਿਆਂ, ਅਤੇ ਜਿਹਨਾਂ ਨੇ ਉਸ ਪਰਮੇਸ਼ਰ ਦੇ ਨਾਮ ਨੂੰ ਭੁੱਲ ਗਏ ਨੇ, ਜਿਹਨਾਂ ਨੇ ਚੇਤਾ ਭੁਲਾ ਦਿੱਤਾ ਹੈ, ਫਿਰ ਸਾਰੇ ਰੋਗ ਉਹਨਾਂ ਨੂੰ ਆ ਕੇ ਚੁੰਬੜ ਜਾਂਦੇ ਨੇ। ਸੋ ਰੋਗ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸੰਗਤ ਜੀ ਅਸੀਂ ਪੰਜ ਵਿਕਾਰ ਕਹਿੰਦੇ ਹਾਂ, ਜਿਹੜੇ ਰੋਗਾਂ ਦੀ ਤਰ੍ਹਾਂ ਸਰੀਰ ਨੂੰ ਚੁੰਬੜੇ ਹੋਏ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਜੇ ਗੁਰੂ ਕੇ ਗੁਰਬਾਣੀ ਦੀ ਸੋਝੀ ਲੈ ਲਵੇ ਤਾਂ ਇਹ ਪੰਜ ਵਿਕਾਰ ਤੇਰੇ ਵਾਸਤੇ ਸਹਾਈ ਹੋ ਜਾਣ, ਇਹ ਤੇਰੇ ਅੰਗ ਬਣ ਜਾਣ, ਕਿ ਜਿੱਥੇ ਕਾਮ ਦੀ ਬਿਰਤੀ 'ਚ ਅੰਨਾ ਹੋ ਕਰਕੇ ਪਰਾਏ ਰੂਪ ਤੱਕਦਾ ਹੈ, ਜੇ ਗੁਰੂ ਕੀ ਗੁਰਬਾਣੀ ਦੀ ਸੋਝੀ ਲੈ ਲਵੇ ਤਾਂ ਉਹੀ ਕਾਮ ਤੇਰੇ ਜਤ ਅਤੇ ਸਤ ਦਾ ਕਾਰਨ ਬਣ ਜਾਵੇ। ਜਿਨ੍ਹਾਂ ਨੇ ਕਾਬੂ ਪਾ ਲਿਆ ਉਹ ਜਤੀ ਅਤੇ ਸਤੀ ਅਖਵਾਏ, ਅਤੇ ਜਿਹੜੇ ਇਹਦੇ ਅਧੀਨ ਹੋ ਕਰਕੇ ਸੰਸਾਰ ਦੇ ਵਿੱਚ ਮੂੰਹ ਕਾਲੇ ਹੁੰਦੇ ਵੀ ਆਪਾਂ ਵੇਖੇ। ਇਸੇ ਪ੍ਰਕਾਰ ਕ੍ਰੋਧ ਹੈ, ਕ੍ਰੋਧ ਦੇ ਵੱਸ ਹੋ ਕਰਕੇ, ਕ੍ਰੋਧ ਦੇ ਪ੍ਰਭਾਵ ਅਧੀਨ ਆ ਗਿਆ ਅਤੇ ਸੰਗਤਾਂ ਦੀ ਤੋਹੇ ਤੋਹੇ ਮਿਲੇਗਾ, ਸਭ ਦੇ ਨਾਲ ਲੜਦਾ ਝਗੜਦਾ ਫਿਰਦਾ ਹੈ। ਅਤੇ ਜੇਕਰ ਗੁਰੂ ਕੀ ਗੁਰਬਾਣੀ ਤੋਂ, ਗੁਰੂ ਕੇ ਸ਼ਬਦ ਨੂੰ ਸਮਝ ਕਰਕੇ ਕ੍ਰੋਧ 'ਤੇ ਜਿੱਤ ਪ੍ਰਾਪਤ ਕਰ ਲਈ, ਤਾਂ ਉਹੀ ਤੇਰੇ ਵਾਸਤੇ ਤਾਕਤ ਦਾ ਕਾਰਨ ਬਣ ਜਾਏਗਾ, ਉਹੀ ਕ੍ਰੋਧ ਤੇਰੇ ਵਾਸਤੇ ਵੈਰੀਆਂ ਦੇ ਨਾਲ ਟਾਕਰਾ ਕਰਨ ਵਾਸਤੇ, ਮੁਸੀਬਤਾਂ ਨੂੰ ਝੱਲਣ ਵਾਸਤੇ ਤੇਰੇ ਵਾਸਤੇ ਤਾਕਤ ਦੀ ਨਿਆਂ ਸਹਾਈ ਹੁੰਦਾ। ਕਾਮ, ਕ੍ਰੋਧ, ਲੋਭ, ਅਤੇ ਜਿੱਥੇ ਲੋਭ ਲਾਲਚ ਦੇ ਅੰਦਰ ਸਭ ਕੁਝ ਮੈਨੂੰ ਮਿਲ ਜਾਵੇ, ਸਾਰਾ ਕੁਝ ਮੇਰੇ ਘਰ ਆ ਜਾਵੇ, ਮੇਰੀ ਧਨ ਦੌਲਤ ਵੱਧ ਜਾਵੇ, ਅਤੇ ਦੂਜੇ ਸਾਰੇ ਭਾਵੇਂ ਖਾਲੀ ਹੋ ਜਾਣ, ਲੋਭ ਦੇ ਅਧੀਨ ਇਹ ਕੰਮ ਕਰਦਾ ਹੈ। ਅਤੇ ਜਦੋਂ ਲੋਭ ਦੇ ਉੱਪਰ ਜਿੱਤ ਪ੍ਰਾਪਤ ਕਰ ਲਈ, ਗੁਰੂ ਕੇ ਸ਼ਬਦ ਨੂੰ ਸਮਝ ਲਿਆ, ਅਤੇ ਉਹੀ ਲੋਭ ਤੇਰੇ ਵਾਸਤੇ ਸਹਿਜ ਦਾ ਕਾਰਨ ਬਣ ਜਾਵੇਗਾ, ਤੈਨੂੰ ਸਬਰ ਆ ਜਾਵੇਗਾ,
ਗੁਰੂ ਕੇ ਸ਼ਬਦ ਦਾ ਲੋਭ ਕਰ, ਗੁਰੂ ਕੀ ਗੁਰਬਾਣੀ ਦਾ ਲੋਭ ਕਰਕੇ ਭਾਈ ਮੈਂ ਵੱਧ ਤੋਂ ਵੱਧ ਪੜ੍ਹ ਸਕਾਂ, ਦੂਜਿਆਂ ਨਾਲੋਂ ਵੱਧ ਮੈਂ ਗੁਰੂ ਦੇ ਨਾਲ ਸਮਾਂ ਬਿਤਾ ਸਕਾਂ। ਸੋ ਇਸੇ ਪ੍ਰਕਾਰ ਸੰਗਤ ਜੀ, ਹੰਕਾਰ ਦੇ ਵੱਸ ਹੋ ਕਰਕੇ ਆਪਣੇ ਆਪ ਨੂੰ ਵੱਡਾ ਤੇ ਦੂਜਿਆਂ ਨੂੰ ਨੀਵਾਂ ਸਮਝਣਾ ਹੈ, ਪਰ ਗੁਰੂ ਕੇ ਸ਼ਬਦ ਨੂੰ ਸਮਝ ਕਰਕੇ ਇਹ ਸੋਝੀ ਆ ਜਾਂਦੀ ਹੈ, ਤੇ ਉਹੀ ਹੰਕਾਰ ਤੁਹਾਡੇ ਵਾਸਤੇ ਸੂਰਮਤਾ ਦਾ ਤੇ ਆਪਣੇ ਆਪ ਤੇ ਵੀਰਤਾ ਦਾ ਕਾਰਨ ਬਣ ਜਾਂਦਾ ਹੈ ਕਿ ਆਉਣ ਵਾਲੀਆਂ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਗੁਰੂ ਕੇ ਵਾਸਤੇ, ਗੁਰੂ ਕੇ ਯੋਧਿਆਂ ਨੇ ਪੁਰਾਤਨ ਸਮਾਂ ਦਾ ਇਤਿਹਾਸ ਆਪਾਂ ਪੜ੍ਹਿਆ ਹੈ, ਅੱਗੇ ਹੋ ਕਰਕੇ ਸ਼ਹੀਦੀਆਂ ਦਿੱਤੀਆਂ ਨੇ, ਸੀਸ ਦਿੱਤੇ ਨੇ ਕਿ ਮੈਂ ਮਰ ਜਾਊਂ ਜਾਂ ਮਾਰ ਲਊਂ, ਹੰਕਾਰ ਦੀ ਬਿਰਤੀ ਹੈ, ਪਰ ਗੁਰੂ ਦੇ ਸ਼ਬਦ ਦੇ ਅੰਦਰ ਆ ਕਰਕੇ ਗੁਰੂ ਕੀ ਗੁਰਬਾਣੀ ਨੂੰ ਸਮਝ ਕਰਕੇ ਉਹੀ ਹੰਕਾਰ ਸੂਰਮ ਗਤੀ ਦੇ ਵੱਲ ਲੈ ਜਾਂਦਾ ਹੈ। ਸੋ ਇਹ ਪੰਜ ਵਿਕਾਰ ਜਿੱਥੇ ਤੇਰੇ ਵਾਸਤੇ ਹਨ, ਜੇਕਰ ਗੁਰੂ ਕੇ ਸ਼ਬਦ ਨੂੰ ਸਮਝ ਲਵੇਂ ਤੇ ਇਹ ਤੇਰੇ ਵਾਸਤੇ ਸਹਾਈ ਹੋ ਕੇ ਤੇਰੇ ਅੰਗ ਵੀ ਬਣ ਜਾਣਗੇ, ਤੇ ਜਦੋਂ ਗੁਰੂ ਨੂੰ ਛੱਡ ਦਿੱਤਾ, ਗੁਰੂ ਦੇ ਸ਼ਬਦ ਨੂੰ ਭੁੱਲ ਗਿਆ, ਗੁਰੂ ਕੀ ਗੁਰਬਾਣੀ ਵਿਸਾਰ ਦਿੱਤੀ, ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੇ ਰੋਗ ਤੇ ਪਰਮਾਤਮਾ ਨੂੰ ਛੱਡ ਕਰਕੇ ਫਿਰ ਸਾਰੇ ਰੋਗ ਆ ਕੇ ਚੁੰਬੜ ਜਾਂਦੇ ਨੇ। ਇੱਥੇ ਕੇਵਲ ਸਰੀਰਾਂ ਦੇ ਰੋਗਾਂ ਦੀ ਗੱਲ ਨਹੀਂ, ਮਨ ਦੇ ਰੋਗਾਂ ਦੀ ਗੱਲ ਹੈ। ਸਰੀਰ ਦਾ ਰੋਗ ਹੈ ਸੰਗਤ ਜੀ, ਫੱਟ ਲੱਗਦਾ ਹੈ, ਕੁਦਰਤ ਦਾ ਇਹ ਵਿਧਾਨ ਹੈ ਕਿ ਦਵਾ ਦਾਰੂ ਕਰਾਂਗੇ ਠੀਕ ਹੋ ਜਾਏਗਾ, ਪਰ ਮਨ ਨੂੰ ਲੱਗਿਆ ਰੋਗ ਕਦੇ ਠੀਕ ਨਹੀਂ ਜੇ ਹੁੰਦਾ, ਮਨ ਨੂੰ ਲੱਗਿਆ ਰੋਗ ਸਰੀਰ ਨੂੰ ਵੀ ਲੈ ਬਹਿੰਦਾ ਹੈ। ਸਰੀਰ ਦੇ ਅੰਗ ਪੈਰ ਆਪਣੇ ਦੇਖਿਆ ਹੋਵੇਗਾ, ਕਈ ਗੁਰਮੁਖ ਪਿਆਰੇ ਐਸੇ ਨੇ ਕਿ ਕਿਸੇ ਕਾਰਨ ਕਰਕੇ ਕੱਟੇ ਗਏ, ਪਰ ਮਨ ਐਡਾ ਕੁ ਬਲਵਾਨ ਹੈ। ਆ ਪਿਛਲੇ ਦਿਨਾਂ ਦੀ ਇੱਕ ਖਬਰ ਸੀ, ਬੱਚੀ ਹੈ ਪੰਜਾਬ ਦੀ ਰਹਿਣ ਵਾਲੀ, ਦੋਵੇਂ ਹੱਥ ਕੱਟੇ ਗਏ ਨੇ ਬੱਚੀ ਦੇ, ਹੱਥ ਕੰਮ ਨਹੀਂ ਕਰਦੇ, ਪਰ ਫਿਰ ਵੀ ਉਸਨੇ ਮਿਹਨਤ ਨਹੀਂ ਛੱਡੀ, ਦ੍ਰਿੜਤਾ ਨਹੀਂ ਛੱਡੀ ਤੇ ਜੱਜ ਦੀ ਕੁਰਸੀ ਤੇ ਅੱਜ ਬੈਠੀ ਹੈ, ਪੜ੍ਹਾਈ ਕਰਕੇ ਇਸ ਮੁਕਾਮ ਤੱਕ ਪਹੁੰਚ ਗਈ ਹੈ। ਸੋ ਕਹਿਣ ਤੋਂ ਭਾਵ ਕਿ ਪਰਮਾਤਮਾ ਸੱਚੇ ਪਾਤਸ਼ਾਹ ਜੀ ਜਿੱਥੇ ਸਰੀਰ ਕਰਕੇ ਗੱਲ ਕਹਿ ਰਹੇ ਨੇ, ਉੱਥੇ ਮਨ ਕਰਕੇ ਵੀ ਇਹ ਸਮਝਾ ਰਹੇ ਨੇ ਕਿ ਜਿਹਨੇ ਗੁਰੂ ਦਾ ਆਸਰਾ ਛੱਡ ਦਿੱਤਾ, ਗੁਰੂ ਦੇ ਸ਼ਬਦ ਨੂੰ ਛੱਡ ਦਿੱਤਾ, ਫਿਰ ਸਾਰੇ ਰੋਗ ਆ ਕਰਕੇ ਉਹਨੂੰ ਘੇਰਾ ਪਾ ਲੈਂਦੇ ਨੇ, ਤੇ ਜਿਹੜਾ ਮਨ ਦਾ ਰੋਗੀ ਹੋ ਜਾਂਦਾ ਹੈ ਸੰਗਤ ਜੀ, ਫਿਰ ਉਹਨੂੰ ਸੰਸਾਰ ਵੀ ਚੰਗਾ ਨਹੀਂ ਜੇ ਲੱਗਦਾ। ਬੇਮੁੱਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਤੇ ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਬੇਮੁੱਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਜਿਹੜੀ ਗੱਲ ਪਹਿਲਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਜਿਹੜੇ ਪਰਮਾਤਮਾ ਤੋਂ ਵਿਛੜ ਗਏ, ਪਰਮਾਤਮਾ ਨਾਲੋਂ ਟੁੱਟ ਗਏ, ਜਨਮ ਵਿਜੋਗ, ਜਨਮ ਜਨਮਾਂਤਰਾਂ ਤੱਕ ਪਿੱਛੇ ਪੈ ਜਾਂਦੇ ਨੇ, ਕਿ ਇਸ ਸਮੇਂ ਦੇ ਅੰਦਰ, ਇਸ ਸਰੀਰ ਦੇ ਅੰਦਰ, ਮਨੁੱਖਾ ਜਾਮੇ ਦੇ ਅੰਦਰ ਜੇ ਪਰਮਾਤਮਾ ਨਾਲੋਂ ਟੁੱਟ ਗਿਆ, ਪਰਮਾਤਮਾ ਦੇ ਸ਼ਬਦ ਨੂੰ ਸਮਝਿਆ ਨਹੀਂ, ਪਰਮਾਤਮਾ ਦੇ ਨਾਲ ਜੋੜੀ ਨਹੀਂ, ਤੇ ਫਿਰ ਜਨਮਾਂ ਜਨਮਾਂ ਦਾ ਗੇੜਾ ਕੱਢਣਾ ਪੈਣਾ ਹੈ। ਇੱਕ ਐਸਾ ਉੱਤਮ ਜਨਮ ਮਨੁੱਖਾ ਜਿਹੀ ਹੈ ਜਿਸ ਦੇ ਅੰਦਰ ਤੇਰੇ ਕੋਲ ਇਹ ਤਾਕਤ, ਇਹ ਬਲ ਹੈ ਕਿ ਆਪਣੇ ਆਪ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜ ਕਰਕੇ, ਆਪਣੇ ਆਪ ਨੂੰ ਗੁਰੂ ਕੇ ਸ਼ਬਦ ਦੇ ਨਾਲ ਜੋੜ ਕਰਕੇ, ਆਪਣੇ ਕੀਤੇ ਕਰਮ ਪੂਰਵਲੇ ਵੀ ਤੇ ਮੌਜੂਦਾ ਸਮੇਂ ਦੇ ਵੀ ਨਿਰਮਲ ਕਰ ਸਕਦਾ ਹੈ, ਉੱਤਮ ਕਰ ਸਕਦਾ ਹੈ। ਤੇ ਜਿਹਨਾਂ ਨੇ ਉਸ ਪਰਮਾਤਮਾ ਦੇ ਨਾਲ ਨਹੀਂ ਜੋੜੀ, ਪਰਮਾਤਮਾ ਦੇ ਨਾਲ ਟੁੱਟ ਗਏ, ਤੇ ਫਿਰ ਜਨਮ ਜਨਮਾਂਤਰਾਂ ਦਾ ਸੰਗਤ ਜੀ ਗੇੜਾ ਪੈ ਜਾਂਦਾ ਹੈ, ਜਨਮ ਜਨਮਾਂਤਰਾਂ ਦਾ ਜਿਹੜਾ ਹੈ ਉਹ ਫਾਸਲਾ ਬਣ ਜਾਂਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਵੀ ਇਹੀ ਬੇਨਤੀ ਕਰਦੇ ਹਾਂ ਨਾ, ਬਹੁਤ ਜਨਮ ਪਿਛੜੇ ਤੇ ਮਾਧੋ, ਕਿ ਸੱਚੇ ਪਾਤਸ਼ਾਹ ਬੜੇ ਹਾਂ, ਜੂਨਾਂ ਦੇ ਵਿੱਚ ਘੁੰਮਦੇ ਆਏ ਹਾਂ, ਪਤਾ ਨਹੀਂ ਕਿੰਨੇ ਕੁ ਸਾਲ ਲੱਗ ਗਏ, ਕਿੰਨਾ ਕੁ ਸਮਾਂ ਬਤੀਤ ਹੋ ਗਿਆ, ਤੇਰੇ ਹੁਕਮ ਦੇ ਅਨੁਸਾਰ, ਤੇਰੇ ਭਾਣੇ ਦੇ ਅਨੁਸਾਰ ਇਹ ਮਨੁੱਖਾਂ ਦੇ ਹੀ ਮਿਲੀ ਹੈ, ਤੇ ਮਨੁੱਖਾਂ ਵਾਲੇ ਕੰਮ ਕਰੀਏ, ਮਨੁੱਖਾਂ ਵਾਲੀ ਬਿਰਦੀ ਧਾਰਨ ਕਰੀਏ ਸੰਗਤ ਜੀ, ਕਿ ਮਨੁੱਖ ਦਾ ਸਤਿਗੁਰ ਸੱਚੇ ਪਾਤਸ਼ਾਹ ਨੇ ਸਭ ਤੋਂ ਉੱਤਮ ਜਨਮ ਦਿੱਤਾ ਹੈ। ਤੇ ਪਰ ਮੈਂ ਮਾਫ਼ੀ ਮੰਗ ਕੇ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਜਾਨਵਰ ਵੀ ਸਿਆਣੇ ਹੋ ਗਏ ਨੇ, ਪਰ ਮਨੁੱਖ ਬਿਰਤੀ ਵਾਲੇ, ਮਨੁੱਖ ਸਰੀਰ ਵਾਲੇ ਲੋਕ ਜਾਨਵਰਾਂ ਤੋਂ ਵੀ ਅੱਗੇ ਨਿਕਲ ਗਏ। ਐਸੀਆਂ ਐਸੀਆਂ ਘਟਨਾਵਾਂ, ਐਸੇ ਐਸੇ ਕਾਰਨ, ਐਸੇ ਐਸੇ ਕੁਕਰਮ ਦੇਖਦੇ ਹਾਂ ਤੇ ਜਾਨਵਰਾਂ ਨੂੰ ਵੀ ਸ਼ਰਮ ਆ ਜਾਏ ਕਿ ਮਨੁੱਖੀ ਜਾਮੇ ਦੇ ਵਿੱਚ ਹੁੰਦਿਆਂ ਹੋਇਆਂ ਮਨੁੱਖ ਇਹ ਕਾਰਜ ਕਰ ਰਿਹਾ। ਕੱਲ੍ਹ ਦੀ ਖਬਰ ਸੀ, ਛੋਟੀਆਂ ਛੋਟੀਆਂ ਬੱਚੀਆਂ, 2 ਮਹੀਨੇ ਦੀ, ਵਾਹਿਗੁਰੂ 2 ਹਫ਼ਤਿਆਂ ਦੀ ਬੱਚੀ ਦੇ ਨਾਲ ਕੁਕਰਮ ਕੀਤਾ ਗਿਆ। ਦੱਸੋ ਕਿਹੜੇ ਮਨੁੱਖ ਨੇ ਐਸੇ ਭਾਗ ਹੋਣਗੇ ਜਾਂ ਐਸੇ ਵਿਅਕਤੀ ਨੂੰ ਮਨੁੱਖ ਅਸੀਂ ਕਹਿ ਸਕਦੇ ਹਾਂ
ਕਿੱਥੋਂ ਤੱਕ ਮਾਨਸਿਕਤਾ ਗਿਰ ਗਈ ਸਾਡੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਭਾਈ ਇਸ ਮਨੁੱਖਾ ਜਾਮੇ 'ਚ ਆਇਆ ਹੈ ਅਤੇ ਆਪਣੇ ਮੂਲ ਨੂੰ ਪਛਾਣ, ਕਿੰਨਿਆਂ ਜਨਮ ਜਨਮਾਂਤਰਾਂ ਦਾ ਗੇੜਾ ਕੱਢ ਕੇ ਇਹ ਤੈਨੂੰ ਸਮਾਂ ਮਿਲਿਆ ਹੈ ਅਤੇ ਇਸ ਸਮੇਂ ਨੂੰ ਅਜਾਈ ਗੁਆਈ ਜਾਂਦਾ ਹੈ, ਜੀਵ ਦੇ ਸਵਾਦ ਪਿੱਛੇ, ਧਨ ਦੇ ਸਵਾਦ ਪਿੱਛੇ, ਮਨ ਦੇ ਸਵਾਦ ਪਿੱਛੇ, ਇਸ ਹੀਰੇ ਵਰਗੇ ਜਨਮ ਨੂੰ ਕੁਕਰਮਾਂ 'ਚ ਰੋਲ ਕੇ ਰੱਖ ਦਿੱਤਾ ਹੈ। ਸੋ ਸਤਿਗੁਰੂ ਕਿਰਪਾ ਕਰੇ ਕਿ ਗੁਰੂ ਕੇ ਸ਼ਬਦ ਦੀ ਸੋਝੀ ਆ ਜਾਵੇ, ਗੁਰੂ ਕੇ ਪਿਆਰਿਆਂ ਦੀ ਸੰਗਤ ਮਿਲ ਜਾਵੇ ਅਤੇ ਇਸ ਮਨੁੱਖੀ ਜਾਮੇ ਦਾ ਲਾਹਾ ਮਿਲ ਜਾਵੇ। ਸੰਗਤ 'ਚ ਢਿੱਡ ਭਰ ਲੈਣਾ, ਕੱਪੜਾ ਲਿੱਤਾ ਪਾ ਲੈਣਾ, ਬੱਚੇ ਪਾਲ ਲੈਣੇ, ਇਹ ਤਾਂ ਦਰਖਤਾਂ ਦੇ ਰਹਿੰਦੇ ਜਾਨਵਰ ਵੀ ਕਰਦੇ, ਚੋਗਾ ਲਿਆ ਕੇ ਦਿੰਦੇ ਨੇ ਨਾ ਰਹਿਣ ਵਾਸਤੇ, ਠੰਡ ਗਰਮੀ ਵਾਸਤੇ ਪਰਮਾਤਮਾ ਪ੍ਰਬੰਧ ਕਰ ਦਿੰਦਾ, ਆਪਦੇ ਬੱਚੇ ਵੀ ਪਾਲ ਲੈਂਦੇ ਨੇ। ਅਤੇ ਫਿਰ ਸਾਡਾ ਅਤੇ ਉਹਨਾਂ ਜਾਨਵਰਾਂ ਦਾ ਫਰਕ ਕੀ ਹੈ ਕਿ ਸਾਡੇ ਕੋਲ ਤਾਕਤ ਇਹ ਬਲ ਹੈ ਕਿ ਅਸੀਂ ਆਪਣਾ ਵੀ ਅਤੇ ਦੂਜਿਆਂ ਦਾ ਵੀ ਚੰਗਾ ਸੋਚ ਸਕੀਏ, ਆਪਣੇ ਵਾਸਤੇ ਕੁਝ ਕਰੀਏ ਅਤੇ ਕਿਸੇ ਦੂਸਰੇ ਦਾ ਵੀ ਭਲਾ ਕਰ ਸਕੀਏ। ਅੰਗ ਪੈਰ ਸੁਰਤੀ ਦਿੱਤੀ ਹੋਈ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ ਕਿ ਪਰਮੇਸ਼ਰ ਦੇ ਭੁੱਲਣ ਦੇ ਨਾਲ ਜਨਮ ਜਨਮਾਂਤਰਾਂ ਦੀ ਮੈਲ ਲੱਗ ਜਾਂਦੀ ਹੈ ਅਤੇ ਕੇਵਲ ਮਨੁੱਖਾ ਜਾਮਾ ਹੈ ਜਿਹਦੇ ਅੰਦਰ ਗੁਰੂ ਕੇ ਸ਼ਬਦ ਦੇ ਨਾਲ ਇਸ ਮੈਲ ਨੂੰ ਉਹ ਧੋਤਾ ਜਾ ਸਕਦਾ ਹੈ। ਖੈਨ ਮੈਂ ਕੌੜੇ ਹੋਏ ਗਏ ਗਿੱਦੜੇ ਮਾਇਆ ਭੋਗ, ਅਤੇ ਜਦੋਂ ਪਰਮਾਤਮਾ ਨਾਲ ਉਹ ਵਿਛੜ ਜਾਂਦੇ ਹਾਂ, ਉਹਦੇ ਸ਼ਬਦ ਨੂੰ ਭੁੱਲ ਜਾਂਦੇ ਹਾਂ, ਫਿਰ ਕੀ ਹੁੰਦਾ? ਖਿੰਨ ਮੈਂ ਕੌੜੇ ਹੋਏ ਗਏ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਫਿਰ ਜਿੰਨੇ ਵੀ ਤੇਰੇ ਰਸ ਭੋਗ ਨੇ ਫਿਰ ਸਾਰੇ ਕੌੜੇ ਹੋ ਜਾਂਦੇ ਨੇ ਤੇਰੇ ਵਾਸਤੇ, ਕਿਉਂਕਿ ਲੋਭ ਲਾਲਚ ਵੱਧ ਜਾਂਦਾ। ਗੁਰੂ ਦੇ ਸ਼ਬਦ ਦੇ ਅੰਦਰ ਰਹਿੰਦੇ ਹਾਂ, ਬਹੁਤ ਗੁਰਸਿੱਖ ਆਪਣੇ ਦੇਖੇ ਹੋਣਗੇ, ਦਾਸ ਤੋਂ ਪਹਿਲਾਂ ਭਾਈ ਗੁਰਜੀਤ ਸਿੰਘ ਜੀ ਜ਼ਿਕਰ ਕਰਕੇ ਗਏ ਨੇ, ਗੁਰਮੁਖ ਪਿਆਰਿਆਂ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਸੇਵਾਵਾਂ ਕਰਦੇ ਨੇ, ਕਿ ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਧਨ ਦੌਲਤ ਦਿੱਤੀ ਹੈ, ਕਿਸੇ ਗਰੀਬ ਨੂੰ ਕੱਪੜੇ ਪਵਾ ਦੇ, ਕਿਸੇ ਨੰਗੇ ਨੂੰ ਜੁੱਤੇ ਪਵਾ ਦੇ, ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾ ਦੇ, ਧਨ ਵੀ ਤੇਰਾ ਹੈ, ਮਾਲ ਵੀ ਤੇਰਾ ਹੈ ਅਤੇ ਸੇਵਾ ਵੀ ਤਾਂ ਤੇਰੀ ਹੈ ਨਾ ਪਿਆਰਿਆ। ਅਤੇ ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਤੈਨੂੰ ਚੰਗੀ ਸੋਝੀ ਦਿੱਤੀ ਹੈ, ਤੈਨੂੰ ਚੰਗੀ ਬੁੱਧੀ ਦਿੱਤੀ ਹੈ, ਆਪਣੀ ਬੁੱਧੀ ਦਾ ਇਸਤੇਮਾਲ ਕਰਕੇ ਮਨੁੱਖਤਾ ਦੀ ਭਲਾਈ ਦਾ ਕੋਈ ਕਾਰਜ ਕਰ ਦੇ। ਕੋਈ ਡਾਕਟਰ ਹੈ, ਕਿਸੇ ਨੂੰ ਕੋਈ ਦਵਾਈ, ਕੋਈ ਮੁਫ਼ਤ ਦੇ ਵਿੱਚ ਜੇਕਰ ਤੂੰ ਪਰਚੀ ਲਿਖ ਕੇ ਦੇ ਦਿੰਦਾ, ਹੋ ਸਕਦਾ ਕਿਸੇ ਦਾ ਭਲਾ ਹੋ ਜਾਵੇ, ਤੇਰਾ ਗਿਆਨ ਹੈ ਪਰ ਕਿਸੇ ਦੀ ਦਵਾਈ ਬੂਟੀ ਹੋ ਜਾਏਗੀ। ਕਹਿਣ ਤੋਂ ਭਾਵ ਕਿ ਜਿਹੜੇ ਤੇਰੇ ਰਸ ਭੋਗ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਮੈਂ ਬਹੁਤ ਵਾਰ ਇਹ ਸੰਗਤ ਜੀ ਬੇਨਤੀ ਕਰਿਆ ਕਰਦਾ ਹੁਣ ਸਟੇਜਾਂ 'ਤੇ, ਕਿ ਕਈ ਵਾਰ ਅਸੀਂ ਵੀ ਪ੍ਰਚਾਰ ਕਰਦੇ ਹਾਂ ਇਹ ਗੱਲ ਕਹਿ ਦਿੰਦੇ ਹਾਂ ਜੀ, ਸਭ ਤਿਆਗ ਦਿਓ, ਮਾਇਆ ਤਿਆਗ ਦਿਓ, ਧਨ ਦੌਲਤ ਤਿਆਗ ਦਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਵਰਜਿਤ ਕੀਤਾ। ਨਹੀਂ ਪਿਆਰਿਆ, ਸਤਿਗੁਰ ਕਿਰਪਾ ਕਰਦੇ ਨੇ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰ ਅਤੇ ਹੱਕ ਦੀ ਕਮਾਈ ਦੇ ਨਾਲ ਭਾਵੇਂ ਕਿੱਡੇ ਵੱਡੇ ਮਹਿਲ ਖੜ੍ਹੇ ਕਰ ਲੈ, ਗੱਡੀਆਂ ਤੇਰੇ ਕੋਲ ਜਿੰਨੀਆਂ ਮਰਜ਼ੀ ਮਹਿੰਗੀਆਂ ਹੋਣ, ਤੇਰਾ ਬਿਸਤਰ ਜਿੰਨਾ ਮਰਜ਼ੀ ਸੋਹਣਾ ਹੋਵੇ, ਪਰ ਯਾਦ ਰੱਖੀ ਉਸ ਕਮਾਈ ਦੇ ਲਾਲਚ ਦੇ ਵਿੱਚ ਫਸ ਕਰਕੇ ਪਰਮਾਤਮਾ ਨੂੰ ਨਹੀਂ ਭੁੱਲ ਜਾਣਾ। ਚੰਗੀ ਗੱਡੀ ਮਿਲੀ ਹੈ, ਵਧੀਆ ਗੱਡੀ ਮਿਲੀ ਹੈ, ਕੰਮ 'ਤੇ ਜਾਣਾ ਹੈ, ਕੋਈ ਸੀਡੀ ਕੋਈ ਟੇਬਰ ਕਾਰਡ ਵਾਹਿਗੁਰੂ ਨਾਮ ਦੀ ਲਾ, ਪਤਾ ਲੱਗੇ ਕਿ ਗੱਡੀ ਦੇ ਵਿੱਚ ਚੱਲਦਿਆਂ ਪਰਮਾਤਮਾ ਦਾ ਨਾਮ ਸੁਣਦਾ, ਬਿਸਤਰਾ ਚੰਗਾ ਮਿਲਿਆ ਹੈ, ਰਾਤ ਨੂੰ ਨੀਂਦ ਵਧੀਆ ਆਉਂਦੀ ਹੈ ਅਤੇ ਸਵੇਰੇ ਉੱਠ ਕਰਕੇ ਅੱਧਾ ਘੰਟਾ ਉਹਦੇ 'ਤੇ ਬਹਿ ਕੇ ਚੌਂਕੜਾ ਲਾ ਕੇ ਪਰਮਾਤਮਾ ਦੇ ਨਾਮ ਦਾ ਜਾਪ ਕਰ, ਘਰ ਦੇ ਅੰਦਰ ਹੀਟਿੰਗ ਲੱਗੀ ਹੈ, ਗਰਮੀ ਦੇ ਅੰਦਰ ਏਸੀ ਲੱਗੇ ਨੇ, ਕਮਰੇ ਦੇ ਅੰਦਰ ਬਹਿ ਕਰਕੇ ਆਪਣੀ ਹੀਟਿੰਗ ਲਾ, ਏਸੀ ਲਾ, ਵਰਜਿਤ ਨਹੀਂ, ਪਰ ਉਹਦੇ ਅੰਦਰ ਕੰਬਲ ਦੇ ਮੂੰਹ ਦੇ ਕਰਕੇ ਆਪਣੇ ਆਪ ਨੂੰ ਨਿਕੰਮਾ ਨਾ ਬਣਾ, ਕਿਤੇ ਚੌਂਕੜਾ ਮਾਰ ਕੇ ਪ੍ਰਭੂ ਦੇ ਨਾਮ ਦੀ ਸੇਵਾ ਕਰ, ਪ੍ਰਭੂ ਦੇ ਨਾਮ ਨੂੰ ਜਪ, ਅਤੇ ਜੇਕਰ ਧਨ ਦੌਲਤ ਪਰਮਾਤਮਾ ਨੇ ਦਿੱਤਾ ਹੈ ਆਪਣੇ ਵਾਸਤੇ ਵੀ ਵਰਤ, ਪੁੱਤਰਾਂ ਧੀਆਂ ਵਾਸਤੇ ਵੀ ਵਰਤ ਅਤੇ ਕਿਸੇ ਚੰਗੇ ਅਰਥ ਵਾਸਤੇ ਵੀ ਹੱਥ ਨਾ ਘੁੱਟ, ਉੱਥੇ ਵੀ ਪਰਮਾਤਮਾ ਦਾ ਨਾਮ ਲੈ ਕਰਕੇ ਅੱਗੇ ਹੋ ਕਰਕੇ ਸੇਵਾ ਕਰ, ਕਿ ਜਿਹੜੇ ਤੇਰੇ ਰਸ ਭੋਗ ਤੈਨੂੰ ਮਿਲੇ ਹੋਏ ਨੇ ਉਹਨਾਂ ਰਸਾਂ ਭੋਗਾਂ ਦੇ ਵਿੱਚ ਰਹਿੰਦਿਆਂ ਵੀ ਤੂੰ ਪਰਮਾਤਮਾ ਨੂੰ ਪਾ ਸਕਦਾ, ਉਹਨਾਂ ਰਸਾਂ ਭੋਗਾਂ ਨੂੰ ਮਾਣਦਿਆਂ ਹੋਇਆਂ ਵੀ ਪਰਮਾਤਮਾ ਨੂੰ ਪਾਇਆ ਜਾ ਸਕਦਾ। ਹੁਣ ਅੰਮ੍ਰਿਤ ਵੇਲੇ ਦੀ ਗੱਲ ਕਰ ਲਈਏ ਸੰਗਤ ਜੀ, ਉੱਠਣਾ ਬੜਾ ਕਠਿਨ ਲੱਗਦਾ ਅਤੇ ਇੱਥੋਂ ਦੇ ਵਿਦੇਸ਼ਾਂ ਦੀ ਮੌਸਮ ਦੀ ਗੱਲ ਕਰੀਏ, ਹੁਣ ਠੰਡ ਦੇ ਦਿਨ ਆਉਣ ਵਾਲੇ ਨੇ ਭਾਈ, ਉੱਠ ਕੇ ਇਸ਼ਨਾਨ ਕਰਨਾ ਬੜਾ ਔਖਾ ਲੱਗਦਾ, ਪਰ ਸਤਿਗੁਰ ਦੀ ਕਿਰਪਾ ਦੇਖੋ ਕਿ ਘਰਾਂ 'ਚ ਹੀਟਿੰਗ ਲੱਗੀ ਹੋਈ ਹੈ, ਠੰਡੇ ਤੱਤੇ ਪਾਣੀ ਦਾ ਸਾਰਾ ਪ੍ਰਬੰਧ ਹੈ, ਅਤੇ ਜੇਕਰ ਫਿਰ ਵੀ ਅਸੀਂ ਆਲਸ ਕਰਦੇ ਹਾਂ
ਤੇ ਫਿਰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਭਾਈ ਅਸੀਂ ਰਸਾਂ ਭੋਗਾਂ ਦੇ ਅਧੀਨ ਹੋ ਗਏ। ਰਸ ਭੋਗ ਮਾੜੇ ਨਹੀਂ, ਪਰ ਇਹੀ ਤੇਰੇ ਕੋਲ ਜੇ ਸਾਧਨ ਮਿਲੇ ਹੋਏ ਨੇ ਤੇ ਤੂੰ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰ, ਭਾਵੇਂ ਗਰਮ ਪਾਣੀ ਦੇ ਨਾਲ ਇਸ਼ਨਾਨ ਕਰਕੇ ਬਹਿ ਕੇ 10 ਮਿੰਟ ਪਰਮਾਤਮਾ ਦਾ ਨਾਮ ਜਪ, ਉਹ ਤੇਰੇ ਸਾਧਨ ਤੇਰੇ ਵਾਸਤੇ ਪ੍ਰਭੂ ਦੇ ਨਾਲ ਸਹਾਈ ਹੋ ਜਾਣ ਤੈਨੂੰ ਜੋੜਨ ਲਈ, ਨਾ ਕਿ ਉਹਨਾਂ ਸਾਧਨਾਂ ਦੇ ਵਿੱਚ ਫਸ ਕਰਕੇ ਪ੍ਰਭੂ ਤੋਂ ਦੂਰ ਹੋ ਜਾਵੇ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਪਰਮਾਤਮਾ ਨੂੰ ਭੁੱਲ ਕਰਕੇ ਫਿਰ ਇਹ ਅਵਸਥਾ ਬਣ ਜਾਂਦੀ ਹੈ ਕਿ ਜਿੰਨੇ ਵੀ ਰਸ ਭੋਗ ਨੇ, ਜਿੰਨੇ ਵੀ ਸਾਧਨ ਨੇ, ਉਹ ਫਿਰ ਤੇਰੇ ਵਾਸਤੇ ਕੌੜੇ ਹੋ ਜਾਂਦੇ ਨੇ, ਤੇਰੇ ਵਾਸਤੇ ਜ਼ਹਿਰ ਬਣ ਜਾਂਦੇ ਨੇ ਤੇ ਤੈਨੂੰ ਨਿਕੰਮਾ ਤੇ ਤੈਨੂੰ ਨਕਾਰਾ ਬਣਾ ਦਿੰਦੇ ਨੇ ਉਸ ਪਰਮਾਤਮਾ ਦੀ ਭਗਤੀ ਤੋਂ, ਉਸ ਪਰਮਾਤਮਾ ਦੇ ਨਾਮ ਤੋਂ। ਤੇ ਜਿਵੇਂ ਸੰਗਤ ਜੀ ਘਰ ਦੇ ਅੰਦਰ ਕੁਰਸੀ ਮੇਜ਼ ਟੇਬਲ ਆਦਿਕ ਰੱਖਿਆ ਹੋਵੇ ਨਾ, ਤੇ ਰਾਤ ਦੇ ਹਨੇਰੇ ਦੇ ਅੰਦਰ ਬੱਤੀ ਜਗਦੀ ਹੋਵੇ ਤੇ ਅਸੀਂ ਆਰਾਮ ਦੇ ਨਾਲ ਤੁਰੇ ਫਿਰਦੇ ਹਾਂ ਸਾਰੇ ਘਰ ਦੇ, ਤੇ ਜੇ ਕਿਤੇ ਲਾਈਟ ਚਲੀ ਜਾਵੇ, ਬੱਤੀ ਬੰਦ ਹੋ ਜਾਵੇ ਤੇ ਸਾਡੀਆਂ ਇਹ ਰੱਖੀਆਂ ਵਸਤਾਂ ਸਾਡੇ ਪੈਰਾਂ 'ਚ ਵੱਜਦੀਆਂ ਨੇ। ਕਦੇ ਕਿਸੇ ਚੀਜ਼ ਦੇ ਨਾਲ ਅੜਿੱਕਾ ਲੱਗ ਗਿਆ, ਕਦੇ ਕਿਸੇ ਚੀਜ਼ ਦੇ ਵਿੱਚ ਵੱਜ ਗਿਆ। ਸਾਧਨ ਤੇ ਸਾਡੇ ਇਕੱਠੇ ਕੀਤੇ ਹੋਏ ਨੇ, ਪਰ ਰੋਸ਼ਨੀ ਪ੍ਰਕਾਸ਼ ਨਹੀਂ ਤੇ ਉਹ ਸਾਡੇ ਵਾਸਤੇ ਸੱਟ ਦਾ ਕਾਰਨ ਬਣਦੇ ਨੇ, ਤੇ ਜਦੋਂ ਰੋਸ਼ਨੀ ਬਲਬ ਜਗ ਪੈਂਦਾ ਹੈ ਤੇ ਸਾਡੇ ਵਾਸਤੇ ਉਹ ਸਾਰੇ ਆਪੋ ਆਪਣੀ ਜਗ੍ਹਾ ਤੇ ਪਿਆ ਹੋਇਆ ਸਮਾਨ ਉਹ ਸਾਡੀ ਵਰਤੋਂ ਦਾ ਬਣ ਜਾਂਦਾ। ਇਸੇ ਪ੍ਰਕਾਰ ਗੁਰੂ ਕੇ ਸ਼ਬਦ ਦੀ ਰੋਸ਼ਨੀ, ਗੁਰੂ ਕੇ ਸ਼ਬਦ ਦਾ ਪ੍ਰਕਾਸ਼ ਮਨ ਦੇ ਵਿੱਚ ਹੋਵੇ ਤੇ ਤੇਰੇ ਰਸ ਭੋਗ ਵੀ ਤੇਰੇ ਵਾਸਤੇ ਸਹਾਇਤਾ ਕਰਦੇ ਨੇ। ਤੇ ਜਦੋਂ ਗੁਰੂ ਦੇ ਨਾਮ ਤੋਂ ਟੁੱਟ ਗਿਆ, ਮਨ ਦੇ ਅੰਦਰ ਹਨੇਰਾ ਆ ਗਿਆ, ਤੇ ਫਿਰ ਬਾਹਰਲੇ ਸਵਾਦਾਂ ਨੇ ਤੈਨੂੰ ਘੇਰਾ ਪਾ ਲੈਣਾ ਹੈ ਤੇ ਉਹ ਤੇਰੇ ਵਾਸਤੇ ਜਿਹੜਾ ਹੈ ਉਹ ਜ਼ਹਿਰ ਦੀ ਨਿਆਈ ਕੌੜੇ ਬਣ ਜਾਣਗੇ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵਹਿ ਰੋਜ਼। ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ ਵਿੱਚ ਨਾ ਕੋਈ ਕਰ ਸਕੇ, ਕਿ ਫਿਰ ਕੋਈ ਵਿਚੋਲਾ ਨਹੀਂ ਜੇ ਬਣ ਸਕਦਾ ਤੇਰਾ, ਜਿੰਨਾ ਮਰਜ਼ੀ ਰੋਲਾ ਜਿੰਨਾ ਮਰਜ਼ੀ ਕੁਰਲਾ ਲੈ। ਕਿ ਜੇ ਕਿਸੇ ਨੂੰ ਕਹੀਏ ਕਿ ਜੀ ਮੇਰੇ ਕਰਮ ਨਿਰਮਲ ਕਰ ਦੇ, ਆ ਜਿਹੜਾ ਅੱਜ ਕੱਲ੍ਹ ਵਰਤਾਰਾ ਚੱਲਦਾ ਹੈ ਨਾ ਕਿ ਭਾਈ ਨਾਮ ਜਪਣਾ ਨਾ ਪਵੇ, ਬਾਣੀ ਪੜ੍ਹਨੀ ਨਾ ਪਵੇ, ਗੁਰੂ ਕੀ ਸੰਗਤ ਕਰਨੀ ਨਾ ਪਵੇ, ਤੇ ਕਿਸੇ ਨੂੰ ਜਾ ਕਰਕੇ ਮੇਰੇ ਵਰਗੇ ਨੂੰ ਕਹਿ ਦਿਓ ਭਾਈ ਸਾਹਿਬ ਆਹ ਮੈਨੂੰ ਦੁੱਖ ਤਕਲੀਫ ਹੈ, ਤੇ ਉਹ ਵੀ ਕਹਿ ਦਿੰਦੇ ਨੇ ਜੀ ਲਿਆਓ ਮਾਇਆ ਦੇ ਜਾਓ, ਤੁਹਾਡੇ ਬੰਦੇ ਦਾ ਪਾਠ ਮੈਂ ਕਰ ਦਿਆਂਗਾ, ਤੁਹਾਡੀ ਅਰਦਾਸ ਮੈਂ ਕਰ ਦਿਆਂਗਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਨਹੀਂ ਪਿਆਰਿਆ, ਜਿੰਨੀ ਦੇਰ ਤੱਕ ਆਪਣੇ ਮਨ ਨੂੰ ਨਹੀਂ ਨਾ ਸਮਝਾਉਂਦਾ, ਗੁਰੂ ਦੇ ਚਰਨਾਂ ਦੇ ਨਾਲ ਨਹੀਂ ਜੋੜਦਾ, ਉਨੀ ਦੇਰ ਤੱਕ ਕੋਈ ਵੀ ਵਿਚੋਲਾ ਬਣ ਕੇ ਤੈਨੂੰ ਪਾਰ ਨਹੀਂ ਜੇ ਲਗਾ ਸਕਦਾ। ਤੇ ਇੱਥੇ ਸੰਗਤ ਜੀ ਇੱਕ ਅਰਥ ਹੋਰ ਵੀ ਬਣਦਾ ਕਿ ਜਿਹੜੇ ਗੁਰੂ ਦੇ ਪਿਆਰੇ, ਜਿਨ੍ਹਾਂ ਨੇ ਸਾਰਾ ਜੀਵਨ ਗੁਰੂ ਦੇ ਨਾਮ ਦੀ ਕਮਾਈ ਕੀਤੀ, ਜਿਨ੍ਹਾਂ ਨੇ ਸਾਰਾ ਜੀਵਨ ਗੁਰੂ ਦੇ ਸ਼ਬਦ ਨੂੰ ਕਮਾਇਆ, ਤੇ ਸਤਿਗੁਰੂ ਜੀ ਫਿਰ ਨਾਲ ਗੁਰਬਾਣੀ 'ਚ ਇਹ ਵੀ ਫਰਮਾਨ ਕਰਦੇ ਨੇ ਕਿ ਸੱਚੀ ਸੰਗਤ ਕੀਤਿਆਂ ਉਹਨਾਂ ਗੁਰੂ ਕੇ ਪਿਆਰਿਆਂ ਦੇ ਕੋਲ ਜਾ ਕਰਕੇ ਜੇਕਰ ਕੁਝ ਸੋਝੀ ਲਵੇਗਾ ਤੇ ਉਹ ਤੈਨੂੰ ਉਂਗਲ ਫੜ ਕੇ, ਜਿਵੇਂ ਬੱਚੇ ਨੂੰ ਆਪਾਂ ਤੁਰਨਾ ਸਿਖਾਉਂਦੇ ਹਾਂ, ਉਹ ਤੈਨੂੰ ਤੁਰਨਾ ਸਿਖਾ ਦੇਣਗੇ ਕਿ ਗੁਰੂ ਦੇ ਰਸਤੇ ਦੇ ਉੱਪਰ ਚੱਲਣ ਦੀ ਜਾਂਚ ਸਿਖਾ ਦੇਣਗੇ, ਪਰ ਪੂਰੇ ਗੁਰੂ ਦੇ ਪੂਰੇ ਮੰਨਣ ਵਾਲੇ ਜਿਹੜੇ ਨੇ ਉਹਨਾਂ ਦੇ ਉੱਪਰ ਜਾਈਏ, ਜਿਹੜੇ ਗੁਰੂ ਦੇ ਨਾਲ ਜੋੜਦੇ ਨੇ, ਗੁਰੂ ਦੇ ਸ਼ਬਦ ਦੀ ਗੱਲ ਕਰਦੇ ਨੇ, ਤੇ ਜਿਹੜੇ ਮੇਰੇ ਵਰਗੇ ਆਪਣੇ ਨਾਲ ਜੋੜਨ ਦੀ ਗੱਲ ਕਰਦੇ ਨੇ ਉਹਨਾਂ ਤੋਂ ਸੁਚੇਤ ਰਹੀਏ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਵਿੱਚ ਨਾ ਕੋਈ ਫਿਰ ਹੋਰ ਕੋਈ ਨਹੀਂ ਆ ਸਕਦਾ ਵਿੱਚ ਕਿ ਜਿਹੜਾ ਤੇਰੇ ਕੀਤੇ ਕਰਮਾਂ ਨੂੰ ਧੋ ਦੇਵੇ। ਕੀਤਾ ਕਛੂ ਨਾ ਹੋਵੇ ਲਿਖਿਆ ਧੁਰ ਸੰਜੋਗ। ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਭਾਈ ਜਨਮਾਂ ਜਨਮਾਂਤਰਾਂ ਦੇ ਅੰਦਰ ਪਰਮਾਤਮਾ ਤੋਂ ਵਿਛੜਿਆ ਰਿਹਾ, ਤੇ ਇਸ ਜਾਮੇ ਦੇ ਅੰਦਰ ਵੀ ਸ਼ਬਦ ਤੋਂ ਟੁੱਟਿਆ ਰਿਹਾ, ਸ਼ਬਦ ਦੀ ਕਮਾਈ ਨਹੀਂ ਕੀਤੀ, ਗੁਰੂ ਦੇ ਸ਼ਬਦ ਨੂੰ ਧਿਆਇਆ ਨਹੀਂ, ਤੇ ਫਿਰ ਕੀ ਹੋਵੇਗਾ? ਕੋਈ ਸਹਾਇਤਾ ਨਹੀਂ ਕਰ ਸਕਦਾ। ਲਿਖਿਆ ਧੁਰ, ਜਿਹੜਾ ਉਸ ਪਰਮਾਤਮਾ ਨੇ ਧੁਰ ਤੋਂ ਲੇਖ ਲਿਖੇ ਨੇ ਉਹ ਭੋਗਣੇ ਪੈਣਗੇ। ਤੇ ਉਹ ਲੇਖ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਵਾਰ ਵਾਰ ਦੱਸਦੇ ਨੇ ਕਿ ਪੁਰਾਣੇ ਜਨਮਾਂ ਦੇ ਵਿੱਚ ਪੁਰਾਣੀਆਂ ਜੂਨਾਂ ਦੇ ਅੰਦਰ ਜੋ ਕਰਮ ਕਰਦਾ ਰਿਹਾ ਹੈ ਉਹਨਾਂ ਕਰਮਾਂ ਨੂੰ ਨਿਰਮਲ ਕਰਨ ਦਾ ਮੌਕਾ ਤੇਰੇ ਕੋਲ ਇਸ ਜਨਮ ਦੇ ਵਿੱਚ ਹੈ। ਸੋ ਕੱਤਕ ਦੇ ਮਹੀਨੇ ਦੀ ਸੰਗਰਾਂਦ ਆਪਾਂ ਮਨਾ ਰਹੇ ਹਾਂ, ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਇਸ ਮਹੀਨੇ ਦੇ ਅੰਦਰ ਆਪਣੇ ਆਪ ਨੂੰ ਗੁਰੂ ਦੇ ਨਾਲ ਜੋੜ, ਗੁਰੂ ਕੇ ਪਿਆਰਿਆਂ ਦੀ ਸੰਗਤ ਕਰਦਿਆਂ, ਗੁਰੂ ਕੇ ਸ਼ਬਦ ਦੀ ਕਮਾਈ ਕਰਦਿਆਂ ਤੇਰੇ ਕੀਤੇ ਕਰਮ ਜਿਹੜੇ ਨੇ ਉਹ ਨਿਰਮਲ ਹੋ ਜਾਣਗੇ, ਪਰ ਜਿਹੜੇ ਪਿਛਲੇ ਕੀਤੇ ਹੋਏ ਕਰਮ ਨੇ ਉਹਨਾਂ ਨੂੰ ਭੋਗਣਾ ਪਵੇਗਾ। ਸੋ ਮੈਂ ਸਮਾਂ ਆਪ ਜੀ ਦਾ ਬਹੁਤਾ ਲੰਬੇਰਾ ਨਹੀਂ ਲੈਣਾ,
ਪਰਮਾਤਮਾ ਦੇ ਸ਼ਬਦ ਦੇ ਅੰਦਰ ਸੰਗਤ ਜੀ ਐਡੀ ਕੋਈ ਤਾਕਤ ਹੈ ਕਿ ਸਤਿਗੁਰੂ ਜੀ ਕਿਰਪਾ ਕਰ ਦਿੰਦਾ ਕਿ ਸੂਲੀ ਤੋਂ ਸੂਲ ਬਣਾ ਦਿੰਦਾ ਹੈ। ਪੁਰਾਤਨ ਜਨਮਕਾਂ ਦੇ ਵਿੱਚ ਕੀਤੇ ਹੋਏ ਐਸੇ ਐਸੇ ਕਰਮ ਜਿਨ੍ਹਾਂ ਦੀਆਂ ਸਜਾਵਾਂ ਇਸ ਜਨਮ ਵਿੱਚ ਮਿਲਣੀਆਂ ਨੇ ਜਾਂ ਜਿਨ੍ਹਾਂ ਨੂੰ ਭੋਗਣਾ ਪੈਣਾ ਹੈ, ਗੁਰੂ ਦੇ ਸ਼ਬਦ ਦੇ ਅੰਦਰ ਐਡੀ ਤਾਕਤ ਹੈ ਕਿ ਉਹ ਸੂਲੀ ਤੋਂ ਸੂਲ ਬਣਾ ਕਰਕੇ ਤੁਹਾਡੇ ਜਿਹੜੇ ਸਾਰੇ ਪਾਪ ਕੀਤੇ ਹੋਏ ਜੇ ਉਹਨਾਂ ਨੂੰ ਕੱਟ ਸਕਦਾ ਹੈ। ਪਰ ਗੱਲ ਹੈ ਭਰੋਸੇ ਦੀ, ਗੱਲ ਹੈ ਵਿਸ਼ਵਾਸ ਦੀ। ਅਤੇ ਜੇਕਰ ਅਸੀਂ ਵਿਸ਼ਵਾਸ ਹੀ ਨਹੀਂ ਕਰਨਾ, ਇਹ ਬਾਣੀ ਪੜ੍ਹਨ ਯੋਗ ਹੈ ਜੀ, ਇਹ ਬਾਣੀ ਪੜ੍ਹਨੀ ਨਹੀਂ ਚਾਹੀਦੀ, ਇਹ ਸ਼ਬਦ ਇੰਨਾ ਪੜ੍ਹਨਾ ਹੈ ਜੀ, ਇਹ ਸ਼ਬਦ ਇੰਨਾ ਪੜ੍ਹਨਾ ਚਾਹੀਦਾ, ਬੜੇ ਮੇਰੇ ਵਰਗੇ ਤਰਕਵਾਨ ਤੁਰੇ ਫਿਰਦੇ, ਇਹ ਜੀ ਤੁਸੀਂ ਸਵੇਰੇ ਕਿਉਂ ਪੜ੍ਹਿਆ, ਇਹ ਜੀ ਤੁਸੀਂ ਸ਼ਾਮੀ ਕਿਉਂ ਪੜ੍ਹਿਆ। ਉਹ ਗੁਰਸਿੱਖੋ, ਸਤਿਗੁਰ ਸੱਚੇ ਪਾਤਸ਼ਾਹ ਤੋਂ ਸਿਆਣੇ ਨਾ ਬਣੇ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ ਕਿ ਸਤਿਗੁਰ ਜੀ ਦੀ ਅਕਾਲੀ ਬਾਣੀ, ਦਰਗਾਹੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਹੈ। ਜਿੰਨਾ ਵੀ ਜੀ ਕਰੇ, ਜਿੰਨਾ ਵੀ ਸਮਾਂ ਬਣੇ, ਵੱਧ ਤੋਂ ਵੱਧ ਪੜ੍ਹੋ। ਅਤੇ ਨਾਲ ਦੀ ਨਾਲ ਜੋ ਸਤਿਗੁਰ ਰਹਿਤ ਮਰਿਆਦਾ ਦੇ ਗਏ ਨੇ, ਭਾਈ ਅੰਮ੍ਰਿਤ ਵੇਲਾ ਸਾਂਭਣਾ ਹੈ, ਸ਼ਾਮ ਨੂੰ ਸੰਧਿਆ ਦਾ ਵੇਲਾ ਸਾਂਭਣਾ ਹੈ, ਜੋ ਗੁਰੂ ਦਾ ਹੁਕਮ ਹੈ ਉਹ ਵੀ ਜ਼ਰੂਰ ਆਪਾਂ ਨਿਭਾਉਣਾ। ਪਰ ਕਦੇ ਮਨ ਅੰਦਰ ਸ਼ੰਕਾ ਨਹੀਂ ਕਰਨਾ ਕਿ ਨਹੀਂ ਜੀ, ਅਸੀਂ ਹੁਣ ਸਵੇਰੇ ਜਪਜੀ ਸਾਹਿਬ ਦਾ ਪਾਠ ਕਰ ਲਿਆ ਅਤੇ ਹੁਣ ਸਮਾਂ ਮਿਲਿਆ ਹੈ, ਅਤੇ ਜਿਹਨੇ ਹੁਣ ਨਹੀਂ ਬਾਣੀ ਪੜ੍ਹਨੀ ਹੈ ਅਤੇ ਸਵੇਰ ਦੀ ਬਾਣੀ ਹੈ, ਨਹੀਂ ਪਿਆਰਿਆ, ਜਿਹੜਾ ਨਿਤਨੇਮ ਹੈ ਉਹਨੂੰ ਜ਼ਰੂਰ ਕਰ, ਉਹਨੂੰ ਜ਼ਰੂਰ ਨਿਭਾਉਣਾ ਹੈ। ਪਰ ਫਿਰ ਵੀ ਤੇਰੇ ਕੋਲ ਸਮਾਂ ਹੈ, ਜੇਕਰ ਇੱਕ ਪਾਠ ਦੋ ਪਾਠ ਕਰ ਸਕਦਾ ਹੈ ਤਾਂ ਤੇਰੇ ਵਾਸਤੇ ਲਾਹੇਵੰਦੀ, ਉਹ ਘਾਟਾ ਨਹੀਂ ਤੈਨੂੰ ਪੈਣ ਲੱਗਾ, ਗੁਰੂ ਕਾ ਸ਼ਬਦ ਤੇਰਾ ਨੁਕਸਾਨ ਨਹੀਂ ਜੇ ਕਰਨ ਲੱਗਾ। ਪਰ ਅੱਜ ਦੇ ਤਰਕਵਾਨ ਲੋਕ ਗੱਲ ਗੱਲ 'ਤੇ ਕਿੰਤੂ ਕਰਕੇ, ਗੱਲ ਗੱਲ 'ਤੇ ਕਿੰਤੂ ਕਰਕੇ ਸੰਗਤਾਂ ਦਾ ਭਰੋਸਾ, ਸੰਗਤਾਂ ਦਾ ਵਿਸ਼ਵਾਸ ਗੁਰੂ ਤੋਂ ਤੋੜਦੇ ਨੇ ਅਤੇ ਆਪਣੀ ਮੱਤ ਅਨੁਸਾਰ ਗੁਰੂ ਨੂੰ ਢਾਲਣ ਦਾ ਯਤਨ ਕਰਦੇ ਨੇ। ਸੰਗਤ ਜੀ, ਗੁਰੂ ਤੋਂ ਸਿੱਖਿਆ ਅਸੀਂ ਲੈਣੀ ਹੈ, ਨਾ ਕਿ ਗੁਰੂ ਨੂੰ ਅਸੀਂ ਸਿਖਾਲਣਾ ਹੈ। ਇਸ ਗੱਲ ਦੇ ਉੱਪਰ ਖਾਸ ਕਰਕੇ ਧਿਆਨ ਦੇਈਏ। ਹਾਂਜੀ, ਬਡਭਾਗੀ ਮੇਰਾ ਪ੍ਰਭ ਮਿਲੈ ਤਾਂ ਪੁੱਤਰ ਹੈ ਸਭ ਬਿਯੋਗ। ਅਤੇ ਹੁਣ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਪਹਿਲਾਂ ਹੁਕਮ ਕੀਤਾ ਸਤਿਗੁਰੂ ਨੇ ਕਿ ਭਾਈ ਕਰਮ ਜਿਹੜੇ ਕੀਤੇ ਹੋਏ ਨੇ ਭੋਗਣੇ ਪੈਣਗੇ, ਵਿੱਚ ਕੋਈ ਵਿਚੋਲਾ ਬਣ ਕੇ ਛੁਡਾ ਨਹੀਂ ਸਕਦਾ। ਅਤੇ ਨਾਲ ਹੀ ਸਤਿਗੁਰੂ ਜੀ ਅਗਲੀ ਪੰਕਤੀ 'ਚ ਕਰ ਰਹੇ ਨੇ ਬਡਭਾਗੀ ਕਿ ਉਹ ਮੇਰਾ ਪ੍ਰੀਤਮ ਪਿਆਰਾ ਬਡਭਾਗੀ ਸਤਿਗੁਰੂ ਪੂਰਾ ਗੁਰੂ ਆਰਾਧੀਏ ਪੂਰਾ ਜਾਗਾ ਨਾਉ, ਕਿ ਜੇਕਰ ਉਹ ਪੂਰਾ ਗੁਰੂ ਮਿਲ ਜਾਵੇ ਤਾਂ ਫਿਰ ਕਿਸੇ ਗੱਲ ਦਾ ਸੰਸਾ ਵੀ ਨਹੀਂ ਰਹਿੰਦਾ। ਸਤਿਗੁਰੂ ਸੱਚੇ ਪਾਤਸ਼ਾਹ ਲੇਖ ਵੇਟ ਵੀ ਦਿੰਦੇ ਜੇਕਰ ਪੂਰੇ ਗੁਰੂ ਦੀ ਸ਼ਰਨ 'ਚ ਆ ਜਾਏ, ਅਤੇ ਅਧੂਰੇ ਕੋਲ ਜਾਵਾਂਗੇ ਤਾਂ ਸੰਗਤ ਜੀ ਕਿੱਥੋਂ ਪਾਰ ਉਤਾਰਾ ਹੋਣਾ। ਸੋ ਇਹਨਾਂ ਗੱਲਾਂ ਨੂੰ ਸਮਝਣ ਵਾਸਤੇ ਗੁਰੂ 'ਤੇ ਭਰੋਸਾ ਵਿਸ਼ਵਾਸ ਰੱਖਣਾ ਪੈਣਾ। ਹੁਣ ਕਿਸੇ ਕੋਲੋਂ ਕੋਈ ਵਸਤੂ ਲੈਣੀ ਹੋਵੇ, ਕੁਝ ਚਾਹੀਦਾ ਹੋਵੇ, ਅਸੀਂ ਸੋਚਦੇ ਹਾਂ ਜੀ ਕਿਹਦੇ ਤੋਂ ਮਦਦ ਮੰਗੀਏ, ਕੋਈ ਰਿਸ਼ਤੇਦਾਰ, ਸੱਜਣ ਮਿੱਤਰ, ਕੋਈ ਕੰਮ ਕਾਰ ਦੇ ਨਾਲ ਜਿਹੜਾ ਕਰਨ ਵਾਲੇ ਸੱਜਣ ਨੇ, ਅਤੇ ਸਭ ਤੋਂ ਪਹਿਲਾਂ ਸਾਡਾ ਮਨ ਇਹ ਗੱਲ ਕਹਿੰਦਾ ਜੀ ਫਲਾਣਾ ਬੰਦਾ ਉਹਦੇ ਕੋਲ ਧਨ ਮਾਲ ਹੈ, ਉਹਦੇ ਕੋਲ ਗੁੰਜਾਇਸ਼ ਹੈ, ਉਹਦੇ ਕੋਲ ਚੱਲਦੇ ਹਾਂ। ਅਤੇ ਫਿਰ ਦੂਜੀ ਵਿਚਾਰ ਇਹ ਆਉਂਦੀ ਹੈ ਕਿ ਕੀ ਉਹ ਮੇਰੀ ਮਦਦ ਕਰੇਗਾ, ਅਤੇ ਜੇ ਸਾਨੂੰ ਲੱਗਦਾ ਹੋਵੇ ਕਿ ਭਾਈ ਉਹ ਸਾਡੀ ਸਹਾਇਤਾ ਨਹੀਂ ਕਰੇਗਾ, ਤਾਂ ਫਿਰ ਅਸੀਂ ਬੰਦਾ ਲੱਭਦੇ ਹਾਂ, ਕੋਈ ਵਿਚੋਲਾ ਲੱਭਦੇ ਹਾਂ ਵੀ ਕਿਹਨੂੰ ਨਾਲ ਲੈ ਕੇ ਜਾਈਏ, ਜੇ ਮੇਰੀ ਗੱਲ ਨਾ ਮੰਨੇ ਤਾਂ ਇਹਨੂੰ ਨਾਲ ਲੈ ਕੇ ਜਾਵਾਂ, ਸ਼ਾਇਦ ਇਹਦੇ ਕਹੇ 'ਤੇ ਮੇਰਾ ਕੰਮ ਬਣ ਜਾਵੇ। ਇਸੇ ਪ੍ਰਕਾਰ ਜੇਕਰ ਦੁਨੀਆਂ ਦੇ ਧੰਦਿਆਂ ਵਾਸਤੇ ਇੰਨੀ ਸੋਚ ਵਿਚਾਰ ਕਰਦਾ ਹੈ ਅਤੇ ਘਰ ਤੋਂ ਚੱਲਣ ਲੱਗਿਆਂ ਪਹਿਲਾਂ ਇਹ ਸੋਚਿਆ ਵਿਚਾਰਿਆ ਕਰਕੇ ਭਾਈ ਜਾ ਕੇ ਇਹਦੇ ਕੋਲ ਰਿਹਾ, ਉਹ ਪੂਰਾ ਹੈ, ਤੈਨੂੰ ਦੇ ਸਕਦਾ ਹੈ, ਦਾਤ ਤਾਂ ਉਹੀ ਦੇਵੇਗਾ ਨਾ ਜਿਹਦੇ ਆਪਦੇ ਪੱਲੇ ਹੋਵੇਗੀ, ਅਤੇ ਜਿਹੜਾ ਮੇਰੇ ਵਰਗਾ ਆਪ ਖਾਲੀ ਗੁਰੂ ਦਾ ਮੰਗਤਾ ਹੈ ਅਤੇ ਉਹ ਸੰਗਤ ਜੀ ਕਿਸੇ ਨੂੰ ਕੀ ਦੇ ਸਕਦਾ ਹੈ, ਦੇਣ ਵਾਲਾ ਦਾਤਾਰ ਉਹੀ ਹੈ ਨਾ ਜਿਹਦੇ ਪੱਲੇ ਦਾਤਾਂ ਹੋਣ। ਅਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਐਸਾ ਪੂਰਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਮੌਜੂਦਾ ਸਮੇਂ 'ਚ ਸਾਡੇ ਕੋਲ ਹਾਜ਼ਰ ਨਾਜ਼ਰ ਹੈ, ਉਹਦੀ ਸੰਗਤ ਕਰੇਗਾ ਅਤੇ ਤੇਰੇ ਕੀਤੇ ਲੇਖ ਵੀ ਮੇਟ ਦੇਵੇਗਾ। ਨਾਨਕ ਕਉ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਨਾਨਕ ਕੋ ਪ੍ਰਭ ਰੱਖ ਲੇ ਮੇਰੇ ਸਾਹਿਬ ਬੰਦੀ ਮੋਚ। ਬੰਧਨਾਂ ਤੋਂ ਮੋੜਨ ਵਾਲਾ, ਬੰਧਨਾਂ ਤੋਂ ਛੁਡਾਉਣ ਵਾਲਾ, ਬੰਧਨਾਂ ਤੋਂ ਛੁਟਕਾਰਾ ਕਰਾਉਣ ਵਾਲਾ, ਹੇ ਸਤਿਗੁਰੂ ਸੱਚੇ ਪਾਤਸ਼ਾਹ ਬੰਦੀ ਮੋਚ, ਮੈਂ ਤੇਰੇ ਚਰਨਾਂ 'ਚ ਬੇਨਤੀ ਕਰਦਾ ਕਿ ਜੋ ਕੁਝ ਤੂੰ ਫਰਮਾਨ ਕੀਤਾ ਹੈ, ਜੋ ਕੁਝ ਤੂੰ ਹੁਕਮ ਕੀਤਾ ਹੈ ਕਿ ਭਾਈ ਕਰਮ ਨਿਰਮਲ ਕਰਨੇ ਨੇ, ਤੇਰੇ ਕੀਤੇ ਹੋਏ ਲੇਖਾਂ ਦਾ ਜਿਹੜਾ ਹਿਸਾਬ ਕਿਤਾਬ ਤੈਨੂੰ ਦੇਣਾ ਪੈਣਾ ਹੈ, ਇਸ ਜਾਮੇ ਦੇ ਅੰਦਰ ਕੋਈ ਤੇਰਾ ਜਿਹੜਾ ਹੈ
ਉਹ ਵਿਚੋਲਾ ਬਣ ਕੇ ਸਹਾਈ ਨਹੀਂ ਹੋ ਸਕਦਾ, ਪਰ ਮੈਂ ਤੇਰੇ ਦਰ ਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਆ ਡਿੱਗਿਆ, ਮੈਂ ਤੇਰੇ ਚਰਨਾਂ ਨੂੰ ਪਕੜ ਲਿਆ ਹੈ, ਅਤੇ ਤੂੰ ਤਾਂ ਸਭ ਦੇ ਬੰਧਨ ਕੱਟਣ ਵਾਲਾ ਹੈ, ਤੂੰ ਤਾਂ ਸਭ ਦੇ ਬੰਧਨ ਹੈ ਜਿਹੜਾ ਹੈ ਉਹ ਤੋੜਨ ਵਾਲਾ ਹੈ। ਜੇਕਰ ਮੇਰੇ ਕਿਸੇ ਜਨਮ ਦੇ ਅੰਦਰ ਕੋਈ ਐਸੇ ਲੇਖ ਵੀ ਹਨ ਕਿ ਜਿਹੜੇ ਮੈਂ ਨਹੀਂ ਧੋ ਸਕਦਾ, ਪਰ ਸੱਚੇ ਪਾਤਸ਼ਾਹ ਤੂੰ ਧੋਣਹਾਰ ਹੈ, ਤੂੰ ਕਰ ਸਕਦਾ ਹੈ, ਤੇਰੇ ਕੋਲ ਕਿਰਪਾ ਦਿਆਲਤਾ ਹੈ, ਕਿਰਪਾਲਤਾ ਹੈ, ਮੈਂ ਦੁਨੀਆਂ ਨੂੰ ਛੱਡ ਕਰਕੇ, ਦੁਨੀਆਂ ਦੇ ਸੰਸਿਆਂ ਨੂੰ ਛੱਡ ਕਰਕੇ ਤੇਰੇ ਚਰਨਾਂ 'ਚ ਆਇਆ, ਅਤੇ ਤੇਰੇ ਚਰਨਾਂ ਦੇ ਅੰਦਰ ਆ ਕਰਕੇ ਗਲ ਪੱਲਾ ਪਾ ਕਰਕੇ ਬੇਨਤੀ ਹੈ, ਸਾਹਿਬ ਬੰਦੀ ਮੋਚ, ਕਿਰਪਾ ਕਰ, ਮੇਰੇ ਬੰਧਨਾਂ ਨੂੰ ਮੋੜ, ਮੇਰੇ ਬੰਧਨਾਂ ਨੂੰ ਜਿਹੜਾ ਹੈ ਉਹ ਮੈਨੂੰ ਛੁਟਕਾਰਾ ਦਵਾ ਦੇ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੰਦੀ ਛੋੜ ਦਿਵਸ ਦੇ ਸੰਬੰਧ ਦੇ ਵਿੱਚ ਵੀ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਸਰਵਣ ਕਰਨੇ ਨੇ, ਕਿ ਜਿੱਥੇ ਬਾਹਰੀ ਰੂਪ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਬੰਧਨਾਂ ਦੀ ਬੰਦਖਲਾਸੀ ਕਰਦੇ ਨੇ, ਉੱਥੇ ਅੰਤਰੀਵ ਰੂਪ ਦੇ ਵਿੱਚ ਵੀ ਸਤਿਗੁਰੂ ਕਿਰਪਾ ਕਰਦੇ ਨੇ ਕਿ ਤੈਨੂੰ ਤੇਰੇ ਅੰਦਰਲੇ ਵਿਕਾਰਾਂ ਤੋਂ ਅਤੇ ਸੰਸਾਰ ਦੇ ਬਾਹਰੀ ਵਿਕਾਰਾਂ ਤੋਂ ਦੋਵਾਂ ਤੋਂ ਜੇਕਰ ਕੋਈ ਬਚਾ ਸਕਦਾ ਹੈ ਤਾਂ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਕਤਕ ਹੋਵੇ ਸਾਧ ਸੰਗ ਬਿਨਸੇ ਸਭੇ ਸੋਚ। ਅਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਕਤਕ ਦੇ ਮਹੀਨੇ ਦੇ ਅੰਦਰ ਕਤਕ ਹੋਵੇ ਸਾਧ ਸੰਗ, ਜੇਕਰ ਸਾਧ ਸੰਗਤ ਕਰੀਏ ਅਤੇ ਜਿਹੜੀਆਂ ਸਭ ਸੋਚਾਂ ਨੇ ਸਭ ਤੇਰੇ ਮਨ ਦੇ ਪੁਰਨੇ ਨੇ, ਜਿਹੜੇ ਗੁਰੂ ਤੋਂ ਦੂਰ ਲੈ ਕੇ ਜਾਂਦੇ ਨੇ ਉਹ ਤੇਰੇ ਤੋਂ ਜਿਹੜੇ ਨੇ ਵੱਖ ਹੋ ਜਾਣਗੇ, ਅਤੇ ਸਤਿਗੁਰੂ ਤੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਣਗੇ। ਅਤੇ ਸਾਧ ਸੰਗਤ ਕਰੀਏ ਕਿਹੜੀ ਸੰਗਤ ਜੀ, ਜਿੱਥੇ ਚਾਰ ਸਰੀਰ ਜੁੜ ਕੇ ਬੈਠੇ ਨੇ ਉਹ ਸਾਧ ਸੰਗਤ ਹੈ, ਜਾਂ ਜਿੱਥੇ ਮੇਰੇ ਵਰਗੇ ਪੰਜ ਸੱਤ ਬੰਦੇ ਬਹਿ ਕਰਕੇ ਰੋਜ਼ ਸਰਕਾਰਾਂ ਬਣਾ ਦੇਣ, ਰੋਜ਼ ਸਰਕਾਰਾਂ ਢਾ ਦੇਣ, ਕੌਣ ਚੰਗਾ ਹੈ, ਕੌਣ ਮਾੜਾ ਹੈ, ਕੌਣ ਖਾ ਗਿਆ ਅਤੇ ਕੌਣ ਭੁੱਖਾ ਰਹਿ ਗਿਆ, ਉਹ ਸਾਧ ਸੰਗਤ ਹੈ ਨਹੀਂ। ਸਾਧ ਸੰਗਤ ਹੈ ਜਿੱਥੇ ਗੁਰੂ ਦੀ ਗੱਲ ਹੋਵੇ, ਗੁਰੂ ਦੇ ਸ਼ਬਦ ਦੀ ਗੱਲ ਹੋਵੇ, ਗੁਰੂ ਦੇ ਹੁਕਮ ਦੀ ਗੱਲ ਹੋਵੇ ਅਤੇ ਗੁਰੂ ਦੇ ਨਾਲ ਜੁੜਨ ਦੀ ਗੱਲ, ਉਸ ਨੂੰ ਸਾਧ ਸੰਗਤ ਕਿਹਾ ਜਾਂਦਾ। ਅਤੇ ਅਸੀਂ ਕਈ ਵਾਰ ਲਫ਼ਜ਼ ਵਰਤ ਦਿੰਦੇ ਹਾਂ ਜੀ ਸੰਗਤ ਬੈਠੀ ਹੈ, ਸੰਗਤ ਭਾਈ ਉਹ ਨਹੀਂ ਜਿੱਥੇ ਚੁਗਲੀ ਹੋ ਰਹੀ ਹੈ, ਜਿੱਥੇ ਨਿੰਦਿਆ ਹੋ ਰਹੀ ਹੈ, ਜਿੱਥੇ ਆਪਣੇ ਮਨ ਦੇ ਵਿਚਾਰ ਰੱਖੇ ਜਾ ਰਹੇ, ਨਹੀਂ। ਸੰਗਤ ਉਹ ਹੈ ਜਦੋਂ ਸੰਗ ਕੀਤਾ ਜਾਂਦਾ ਹੈ, ਅਤੇ ਸੰਗ ਕਿਹਦਾ ਕਰਨਾ ਹੈ, ਜਿਹੜਾ ਸਾਧਿਆ ਹੋਇਆ, ਜਿਹੜਾ ਸੋਧਿਆ ਹੋਇਆ, ਅਤੇ ਸ਼ਬਦ ਤੋਂ ਬਗੈਰ ਸੱਚਾ ਅਤੇ ਸੁੱਚਾ ਹੋਰ ਕੋਈ ਨਹੀਂ। ਸ਼ਬਦ ਦੀ ਸੇਵਾ ਕਰਨ ਵਾਲੇ, ਸ਼ਬਦ ਨੂੰ ਜਪਣ ਵਾਲੇ, ਸ਼ਬਦ ਨੂੰ ਜਪਾਉਣ ਵਾਲੇ, ਗੁਰੂ ਕੇ ਚਰਨਾਂ ਦੇ ਨਾਲ ਜੋੜਨ ਵਾਲੇ, ਜਿਹੜੇ ਆਪ ਸਾਧੂ ਨੇ, ਆਪਣੇ ਆਪ ਨੂੰ ਸਿੱਧਾ ਅਤੇ ਸਾਧ ਲਿਆ, ਭਾਵ ਕਿ ਕੋਈ ਬਲ ਬਿੰਗ ਨਹੀਂ, ਕੇਵਲ ਅਤੇ ਕੇਵਲ ਸਿੱਧਾ ਉਸ ਪਰਮਾਤਮਾ ਦੇ ਚਰਨਾਂ 'ਚ, ਉਸ ਪਰਮਾਤਮਾ ਦੇ ਨਾਲ, ਉਹਦੇ ਤੋਂ ਬਗੈਰ ਦੂਸਰੀ ਦੂਈ ਦਵੈਤ ਦੀ ਗੱਲ ਕੋਈ ਨਹੀਂ, ਉਹਦੇ ਨਾਲ ਜੋੜਨ ਸੰਤ ਸਹਾਈ ਰਾਮ ਕੇ, ਕਿ ਉਸ ਪਰਮਾਤਮਾ ਦਾ ਨਾਮ ਜਪਣ ਵਾਲੇ ਆਪ ਸਾਧੂ ਸੰਗ, ਜਿਹਨਾਂ ਦੀ ਸੰਗਤ ਕਰੇਗਾ ਅਤੇ ਤੈਨੂੰ ਵੀ ਸੱਚੇ ਪਾਤਸ਼ਾਹ ਕਿਰਪਾ ਕਰਕੇ ਇਸ ਕਤਕ ਦੇ ਮਹੀਨੇ ਦੇ ਅੰਦਰ ਤੇਰੇ ਬੰਧਨਾਂ ਦੀ ਖਲਾਸੀ ਕਰਕੇ ਗੁਰੂ ਕੇ ਸ਼ਬਦ ਦੇ ਨਾਲ ਜੋੜ ਦੇਣਗੇ। ਅਤੇ ਮੈਂ ਪਹਿਲਾਂ ਵੀ ਸੰਗਤ ਜੀ ਜ਼ਿਕਰ ਕੀਤਾ ਸੀ ਸ਼ੁਰੂਆਤ ਦੇ ਅੰਦਰ, ਮੇਰੇ ਬੜੇ ਚੰਗੇ ਕਰਮ ਮੈਂ ਮੰਨਦਾ ਕਿ ਸਤਿਗੁਰੂ ਨੇ ਕਿਰਪਾ ਕੀਤੀ ਹੈ ਕਿ ਮਹਾਂਪੁਰਸ਼ਾਂ ਦੇ ਐਸੇ ਅਸਥਾਨਾਂ ਦੇ ਉੱਪਰ ਸੇਵਾ ਕਰਨ ਦਾ ਸਮਾਂ ਮਿਲਦਾ, ਜਿਨ੍ਹਾਂ ਨੇ ਮੈਨੂੰ ਦੱਸਣ ਦੀ ਲੋੜ ਨਹੀਂ, ਆਪ ਸੰਗਤ ਸਾਰੇ ਜਾਣਦੇ ਹੋ ਕਿੰਨੀਆਂ ਕਿੰਨੀਆਂ ਸੇਵਾਵਾਂ ਹਰ ਸੰਗਰਾਂਦ ਦੇ ਉੱਪਰ, ਕਿੰਨੀਆਂ ਕਿੰਨੀਆਂ ਸੰਗਤਾਂ ਜਿਹੜੀਆਂ ਅੰਮ੍ਰਿਤ ਸੰਚਾਰ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੇ ਗੁਰੂ ਕੇ ਸਿੱਖ ਬਣਦੇ ਨੇ, ਪੰਜਾਬ ਦੀ ਧਰਤੀ 'ਤੇ ਕਿੰਨੀਆਂ ਸੇਵਾਵਾਂ ਹੋ ਰਹੀਆਂ ਨੇ। ਪਿਛਲੇ ਦਿਨਾਂ ਦੇ ਅੰਦਰ ਇੰਗਲੈਂਡ ਦੀ ਧਰਤੀ 'ਤੇ ਮਹਾਂਪੁਰਸ਼ਾਂ ਨੇ ਫੇਰਾ ਮਾਰਿਆ ਸੀ, ਅਤੇ ਆਪਣੇ ਵੀ ਇੱਥੇ ਹੈਂਡਸਵਰਥ ਕਿੱਡਾ ਵੱਡਾ ਪ੍ਰੋਗਰਾਮ ਦਮਦਮੀ ਟਕਸਾਲ ਦੇ ਮਹਾਂਪੁਰਸ਼ਾਂ ਦੀ ਯਾਦ ਮਨਾਈ ਜਾ ਰਹੀ ਸੀ, ਉੱਥੇ ਵੀ ਹਾਜ਼ਰੀਆਂ ਭਰੀਆਂ ਨੇ। ਸੋ ਸਤਿਗੁਰੂ ਕਿਰਪਾ ਕਰਨ ਕਿ ਐਸੇ ਐਸੇ ਸਾਧੂਆਂ ਦੀਆਂ, ਸੰਤਾਂ ਦੀਆਂ, ਮਹਾਂਪੁਰਸ਼ਾਂ ਦੀਆਂ ਸੰਗਤਾਂ ਕਰੀਏ ਜਿਹੜੇ ਪ੍ਰਭੂ ਦੇ ਨਾਲ ਜੋੜਨ, ਅਤੇ ਨਹੀਂ ਤਾਂ ਸੰਤ ਤਾਂ ਮੇਰੇ ਵਰਗੇ ਸੰਗਤ ਜੀ ਬਹੁਤ ਬਣੇ ਫਿਰਦੇ ਨੇ ਜਿਹੜੇ ਆਪਣੇ ਨਾਲ ਜੋੜਨ ਦਾ ਯਤਨ ਕਰਦੇ ਨੇ। ਅਤੇ ਅੱਜ ਕੱਲ੍ਹ ਦਾ ਸਮਾਂ ਇਹ ਬਣ ਗਿਆ ਹੈ ਕਿ ਉਹਨਾਂ ਦੀ ਸੰਗਤ ਕਰਦਿਆਂ ਹੋਇਆ ਸੁਭਾਅ ਵੀ ਉਹੋ ਜਿਹਾ ਬਣ ਗਿਆ, ਸੰਤ ਕੋਈ ਹੁੰਦਾ ਨਹੀਂ ਜੀ, ਗੁਰੂ ਕੇ ਪਿਆਰੇ ਕੋਈ ਹੁੰਦੇ ਨਹੀਂ, ਇਹ ਕਿਉਂ ਕਰ ਦਿੱਤਾ, ਚੋਲਾ ਕਿਉਂ ਪਾ ਲਿਆ, ਇਹ ਕੀ ਗੱਲ ਹੋ ਗਈ, ਹਰ ਗੱਲ 'ਤੇ ਕਿੰਤੂ, ਹਰ ਗੱਲ 'ਤੇ ਸਵਾਲ। ਉਹ ਗੁਰਮੁਖ ਪਿਆਰੇ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨਾਲ ਜੁੜਨ ਦੀ ਗੱਲ ਕਰੀਏ, ਸਤਿਗੁਰ ਦੇ ਸ਼ਬਦ ਨੂੰ ਸਮਝਣ ਦੀ ਗੱਲ ਕਰੀਏ। ਅਤੇ ਜੇਕਰ ਕਿਸੇ ਕਰਮ ਕਰਕੇ ਸਤਿਗੁਰ ਦੇ ਸ਼ਬਦ ਦੀ ਸਮਝ ਨਹੀਂ ਨਾ ਆਉਂਦੀ, ਕਿਸੇ ਬਾਣੀ ਦੀ ਤੁੱਕ ਦੀ ਸਮਝ ਨਹੀਂ ਆਉਂਦੀ, ਬਾਣੀ ਨੂੰ ਪੜ੍ਹਿਆ ਨਹੀਂ ਜਾਂਦਾ, ਅਤੇ ਅਰਦਾਸ ਬੇਨਤੀ ਕਰਦਿਆਂ ਕਰੀਏ ਕਿ ਸਤਿਗੁਰੂ ਮੈਂ ਅਣਜਾਣ ਹਾਂ, ਤੂੰ ਹੀ ਸੋਝੀ ਬਖਸ਼,
ਆਪ ਗਿਆਨਵਾਨ ਹੋ ਕਰਕੇ ਉਹਦੇ 'ਤੇ ਤਰਕ ਨਾ ਰੱਖੀ। ਅਤੇ ਆਪ ਜੀ ਜਾਣਦੇ ਹੋ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਜਿਨ੍ਹਾਂ ਨੇ ਗੁਰੂ ਦੇ ਨਾਲ ਮੱਥਾ ਲਾਇਆ ਅੱਜ ਤੱਕ ਬਚਿਆ ਕੋਈ ਨਹੀਂ। ਜਿੰਨਾ ਮਰਜ਼ੀ ਕੋਈ ਕੁਝ ਕਹੀ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਹੋ ਕਰਕੇ ਇਹ ਨਜ਼ਾਰਾ ਦਿਖਾ ਦਿੰਦੇ ਨੇ। ਸੋ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਸ਼ਬਦ ਨਾਲ ਜੁੜਨਾ ਹੈ, ਨਿੰਦਿਆ ਚੁਗਲੀ ਤੋਂ ਬਚਾ ਕਰਨਾ ਹੈ। ਅਤੇ ਬਾਕੀ ਜੇਕਰ ਭਾਈ ਕਿਸੇ ਦੇ ਮਨ 'ਚ ਕੋਈ ਸਵਾਲ ਜਵਾਬ ਹੁੰਦਾ ਹੈ, ਉਹ ਬਹਿ ਕੇ ਵਿਚਾਰਿਆ ਜਾ ਸਕਦਾ ਹੈ। ਬੇਫਜ਼ੂਲ ਬਿਆਨਬਾਜ਼ੀ ਕਰਕੇ ਐਵੇਂ ਕੁਝ ਨਾ ਕੁਝ ਬੋਲ ਕਰਕੇ ਨਿੰਦਿਆ ਦੇ ਭਾਗੀ ਬਣ ਕੇ ਆਪਣੇ ਆਪ ਨੂੰ ਨਰਕਾਂ 'ਚ ਨਾ ਧੱਕੀਏ। ਇੱਥੋਂ ਤੱਕ ਦਾ ਸਮਾਂ ਬਣ ਗਿਆ ਕਿ ਸੰਤਾਂ ਮਹਾਂਪੁਰਸ਼ਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ। ਇਹ ਜੀ ਇਉਂ ਬੈਠਦੇ ਨੇ, ਇਹ ਜੀ ਇਉਂ ਕੱਪੜੇ ਪਾਉਂਦੇ ਨੇ, ਜੀ ਇਹ ਕਰਦੇ ਨੇ, ਉਹ ਭਾਈ ਸਿੱਖਾ ਤੂੰ ਕੀ ਲੈਣਾ, ਤੂੰ ਆਪਣੀ ਸੇਵਾ ਕਰ। ਜੇਕਰ ਮੰਨ ਸਕਦਾ ਹੈ ਤਾਂ ਮਨ ਨਹੀਂ ਮੰਨ ਸਕਦਾ ਤਾਂ ਆਪਣੇ ਬੱਚੇ ਪਾਲ, ਤੈਨੂੰ ਕਿਹੜਾ ਕੋਈ ਜ਼ਬਰਦਸਤੀ ਫੜ ਕੇ ਲੈ ਕੇ ਆਉਂਦਾ। ਪਰ ਤੈਨੂੰ ਕਿਹਨੇ ਅਧਿਕਾਰ ਦੇ ਦਿੱਤਾ ਹੈ ਕਿ ਗੁਰੂ ਕੇ ਪਿਆਰਿਆਂ ਦੇ ਉੱਪਰ ਨਿੰਦਿਆ ਚੁਗਲੀ ਕਰੇ? ਸੋ ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਮੇਰਾ ਇਹ ਵਿਸ਼ਾ ਨਹੀਂ ਸੀ, ਪਰ ਅੱਜ ਕੱਲ੍ਹ ਬਹੁਤਾਤ ਇਹ ਸੰਗਤ ਜੀ ਹੋ ਗਈ ਹੈ ਕਿ ਹੱਥ ਦੇ ਵਿੱਚ ਫੋਨ ਫੜਿਆ ਹੋਇਆ, ਜੋ ਦਿਲ ਕਰਦਾ ਬੋਲ ਦਿਓ, ਅਤੇ ਉਹਦਾ ਅਸਰ ਕੀ ਪੈਂਦਾ ਹੈ ਸਾਹਮਣੇ ਵਾਲੇ ਦੇ ਉੱਪਰ, ਉਹਦਾ ਪ੍ਰਭਾਵ ਕੀ ਪੈਂਦਾ ਹੈ, ਉਹਦੀ ਚਿੰਤਾ ਕੋਈ ਨਹੀਂ ਕਰਦਾ। ਅਤੇ ਸਤਿਗੁਰੂ ਕਿਰਪਾ ਕਰਕੇ ਰਹਿਮਤ ਕਰਕੇ ਐਡੀ ਕੁ ਸੋਝੀ ਬਖਸ਼ ਦੇਣ ਕਿ ਮੁੱਖ ਦੇ ਵਿੱਚੋਂ ਸ਼ਬਦ ਉਹ ਨਿਕਲਣ ਜੋ ਗੁਰੂ ਦੇ ਨਾਲ ਜੋੜਨ ਵਾਲੇ ਹੋਣ, ਨਹੀਂ ਤਾਂ ਸਤਿਗੁਰੂ ਗੁੰਗੇ ਹੀ ਪੈਦਾ ਕਰ ਦੇਵੇ ਤਾਂ ਚੰਗੀ ਗੱਲ ਹੈ। ਸੋ ਸਤਿਗੁਰੂ ਦੇ ਚਰਨਾਂ ਦੀ ਹਾਜ਼ਰੀ ਭਰਦਿਆਂ ਆਪ ਸੰਗਤਾਂ ਦੇ ਦਰਸ਼ਨ ਕਰਦਿਆਂ ਇੱਕ ਨੇ ਅਨੇਕਾਂ ਸੰਗਤ 'ਚ ਭੁੱਲਾਂ ਹੋ ਜਾਂਦੀਆਂ ਨੇ। ਵੈਸੇ ਤਾਂ ਮਹਾਂਪੁਰਖਾਂ ਵੱਲੋਂ ਵੀ ਆਪ ਜੀ ਜਾਣਦੇ ਹੋ ਕਿ ਇਹਨਾਂ ਸਥਾਨਾਂ ਦੇ ਉੱਪਰ ਖਾਸ ਹਦਾਇਤ ਹੈ ਕਿ ਗੁਰੂ ਕੀ ਗੁਰਬਾਣੀ ਤੋਂ ਬਗੈਰ ਕੋਈ ਗੱਲ ਨਾ ਕੀਤੀ ਜਾਵੇ, ਕਿਸੇ ਦੀ ਉਸਤਤ ਨਹੀਂ ਕਰਨੀ, ਗੁਰੂ ਕੇ ਸ਼ਬਦ ਦੀ ਵਿਚਾਰ ਕਰਨੀ। ਪਰ ਕਰੀਏ ਕਿ ਸਮਾਂ ਐਸਾ ਬਣ ਜਾਂਦਾ ਹੈ, ਐਸੀਆਂ ਐਸੀਆਂ ਗੱਲਾਂ ਕੰਨਾਂ ਦੇ ਵਿੱਚ ਪੈਂਦੀਆਂ ਨੇ, ਫਿਰ ਮੌਜੂਦਾ ਸਮੇਂ ਦੇ ਉੱਪਰ ਥੋੜ੍ਹੀ ਬਹੁਤੀ ਗੱਲ ਜਿਹੜੀ ਹੈ ਉਹ ਆਪ ਦੇ ਨਾਲ ਸਾਂਝੀ ਕਰਨੀ ਪੈਂਦੀ ਹੈ। ਸੋ ਸਤਿਗੁਰੂ ਕਿਰਪਾ ਕਰੇ ਕਿ ਗੁਰੂ ਦੇ ਸ਼ਬਦ ਨੂੰ ਹੀ ਜਿਹੜਾ ਸੁਣੀਏ ਅਤੇ ਸਮਝੀਏ। ਅਤੇ ਕਈ ਵਾਰ ਸੰਗਤ ਜੀ ਫਿਰ ਜਿਹੜੇ ਸ਼ਬਦ ਨੂੰ ਗਾਉਂਦੇ ਨੇ, ਸ਼ਬਦ ਦੀ ਗੱਲ ਕਰਦੇ ਨੇ, ਸ਼ਬਦ ਤੋਂ ਬਾਹਰ ਨਹੀਂ ਜਾਂਦੇ, ਅਤੇ ਮੇਰੇ ਵਰਗੇ ਫਿਰ ਸਮਝਣ ਲੱਗ ਪੈਂਦੇ ਨੇ ਵੀ ਸ਼ਾਇਦ ਇਹਨਾਂ ਦੇ ਪੱਲੇ ਕੁਝ ਨਹੀਂ, ਇਹ ਡਰਦੇ ਹੀ ਨੇ, ਇਹ ਤਾਂ ਜੀ ਬੋਲਦੇ ਹੀ ਨਹੀਂ, ਕੇਵਲ ਗੁਰਬਾਣੀ ਵਾਹਿਗੁਰੂ ਕਰੀ ਜਾਂਦੇ ਨੇ, ਹੋਰ ਇਹਨਾਂ ਨੂੰ ਪਤਾ ਕੁਝ ਨਹੀਂ। ਪਰ ਨਹੀਂ ਪਿਆਰਿਓ, ਹਰ ਇੱਕ ਗੁਰੂ ਕਾ ਪਿਆਰਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਤਾ ਨਹੀਂ ਕਿੱਡੀ ਕਿਰਪਾ ਦਾ ਮਾਲਕ ਹੈ, ਕਿੰਨੀ ਕੁ ਸਤਿਗੁਰੂ ਜੀ ਦੀ ਕਿਰਪਾਲਤਾ ਦਿਆਲਤਾ ਹੈ। ਸੋ ਬੋਲ ਕਬੋਲ ਬੋਲਣ ਤੋਂ ਗੁਰੇਜ਼ ਕਰਿਆ ਕਰੀਏ, ਸਤਿਗੁਰੂ ਜੀ ਦੀ ਚਰਨਾਂ 'ਚ ਬਹਿ ਕਰਕੇ ਗੁਰੂ ਦੇ ਚਰਨਾਂ 'ਚ ਅਰਦਾਸ ਕਰ ਦਿਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੂੰ ਕਿਰਪਾ ਕਰ, ਸਾਨੂੰ ਸੋਝੀ ਨਹੀਂ ਕੌਣ ਚੰਗਾ ਕੌਣ ਮਾੜਾ ਹੈ, ਤੂੰ ਆਪ ਹੀ ਰਹਿਮਤ ਕਰਕੇ ਜਿਹੜੇ ਚੰਗੇ ਨੇ ਉਹਨਾਂ ਨੂੰ ਸੇਵਾ ਬਖਸ਼, ਅਤੇ ਜਿਹੜੇ ਮਾੜੇ ਨੇ ਉਹਨਾਂ ਦਾ ਕਿਨਾਰਾ ਕਰ, ਸਤਿਗੁਰੂ ਰਹਿਮਤ ਕਰਨ। ਆਓ ਇਸੇ ਦੇ ਨਾਲ ਅੱਜ ਦੇ ਇਸ ਕੱਤਕ ਦੇ ਮਹੀਨੇ ਦੀ ਸੰਗਰਾਂਦ ਦੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਅਕੀਲੀਆਂ ਪੰਕਤੀਆਂ ਦੀਆਂ ਸਰਵਣ ਕਰੀਏ, ਅਤੇ ਆਪ ਸੰਗਤਾਂ ਦੇ ਨਾਲ ਜਿਹੜੀ ਹੈ ਇੱਥੇ ਹੀ ਫਤਿਹ ਦੀ ਸਾਂਝ ਕਰਾਂ। ਨਾਨਕ ਕੋ ਪ੍ਰਭ ਰਾਖ ਲੇ ਮੇਰੇ ਸਾਹਿਬ ਬੰਤੀ ਮੋਚ, ਕੱਤਕ ਹੋਵੈ ਸਾਧ ਸੰਗ ਬਿਨ ਸਹਿ ਸਭੇ ਸੋ।